हाँ जी, मैं हाँ तलेल भमरा। हर मंगलवार की तरह अज भी तुहाडी सेवा विच कांशी टीवी ते सुनहरी यादों का प्रोग्राम लैके हाजिर होया हाँ। पहला तो मेरे वालों सारे कांशी टीवी देखने वालों नूं वाहिगुरू जी का खालसा, वाहिगुरू जी की फतेह, सत श्री अकाल, जय गुरुदेव, सलाम अदाब जांबो एंड अ वेरी वेरी गुड आफ्टरनून और गुड ईवनिंग टू यू वेयर एवर यू आर लिसनिंग टू दिस प्रोग्राम। तो होर चलो वीरो भैनों भराओ, दसो कि तुहाडा पिछला हफ्ता किस तरह गुजरिया। मैं तो अपना जो एतवार का दिन सेगा वह एक रामगढ़िया गुरुद्वारे उत्थे सेगा, उत्थे क्योंकि उन्होंने एक महाराजा जस्सा सिंह का 300 साल दिन मनाया सेगा। बड़ा अच्छा लगा, सारे नूं बधाइयां इस चीज़ दियां भी। और इस नाल नाल होर कई उत्थे सज्जन मिले सानू जिहड़ा कि साडा कांशी टीवी देख रहे हैं। सिर्फ मेरा प्रोग्राम नहीं, होर भी सारे प्रोग्राम देखते हैं, तो उन्होंने काफ़ी कांशी टीवी की शलाघा की कि बड़े अच्छे अच्छे प्रोग्राम लैके आता है आते हैं। तो उन्होंने सारे का तह दिलों धन्यवाद मेरे वालों और साड़ी कांशी टीवी की सारी टीम वालों और ट्रस्ट बोर्ड वालों भी, मैनेजमेंट टीम वालों भी। तो एक दो अनाउंसमेंट्स हैं वो तुहाडी सेवा विच पेश करनी है। जिन्ना चिर कोई कॉल नहीं आती उन्ना चिर आपां इह गल्लबात कर लैंदे हां। तो श्री गुरु रविदास मिशन इंटरनेशनल वालिआं वल्लों रविदासिया कौम के अमर शहीद 108 संत रामानंद जी दे जो है दिहाड़ा मनाया जा रहा है। और गुरु प्यारी साध संगत जीओ, यू आर रिक्वेस्टेड टू अटेंड शहीदी समागम 108 संत रामानंद जी का, जिहड़ा कि कांशी टीवी के स्टूडियोज़ के एतवार 28 मई 2023 मनाया जाएगा। इसका प्रोग्राम इस प्रकार है, अमृतबाणी सतगुर रविदास जी का पाठ 7 बजे, अमृतबाणी सतगुर रविदास जी का भोग 11:15 बजे, कीर्तन दरबार 11:30 बजे 11:30 बजे, और गुरु की अतुट लंगर भी वरत्या जाएगा 2 बजे तो शुरू हो जाएगा। और सारे नूं गुजारिश है कि तुसी आप सारे इत्थे स्टूडियो ते दर्शन दिओ और इस समागम दे विच अपना हिस्सा पाओ। लंगर की सेवा एक बड़े ही प्रेमी मिस्टर बिकरदास चौहान जी और मिसिज गीता कौर जी ने करवाई है। और साढ़े कांशी टीवी का स्टूडियो यदा सरनावा इसका पता 1st फ्लोर हार विलेज इंडस्ट्रियल अस्टेट, हार विलेज होथोन, हिल टॉप, वेस्ट प्रॉमिट B70OST। अगर तुसी होर कोई जानकारी लेना चाहो तो जरूर जो साडा नॉर्मल स्टूडियो का नंबर है 03007072246 ते आके जानकारी अपनी उत्थों लै सकते हो, क्वेश्चन कर सकते हो। तो चलो साढ़े नाल एक कॉलर जुड़ चुके हैं तो उन्होंने वेलकम करते हाँ। पहला वेलकम है जी तुहाडा, तुसी कौन बोल रहे हो और कितों बोल रहे हो? हैलो जी। हाँ जी, मेरा ख्याल। हेलो। हाँ जी भमरा साहब। हाँ जी, वेलकम है जी तुहाडा वीर जी, सुनाओ कौन बोलदे और कित्थों बोल रहे हो? मैं भमरा साहब, तुहानू तुहाडे स्टाफ नू तुहाडे दर्शकां नू पीटवर दो गुरदेव सिंह भोगल वालों अदाब नमस्कार, सत श्री अकाल, जय गुरुदेव ते वाहेगुरु जी का खालसा, वाहेगुरु जी की फतेह। जी भमरा साहब, की हाल चाल है? वधिया जी, वधिया वीर जी, तुसी सुनाओ तुहाडा की हाल है ते चाल की चाल है? वधिया जी, हजे सो फार सो गुड, हाल भी ठीक हुआ ते चाल भी हजे ठीक हुआ। चलो ठीक है, इधर चाल भी ठीक चाहिए। हाँ जी है ना जी। ते पवरा साहब, मैं सुनहरी यादा जिहड़ियां सी ना, मैं एक दिन अपना एल्बम जदों मेरे कोल कुछ ना होवे ना, घर नूं कोई नाल लिखणा होवे कोई कविता वगैरह, तां मैं पुरानियां जिहड़ी मेरे एल्बम आ ना 8-10 मेरे कोल, ते ओह मैं देखण लग पैना ओहदे विच। ओहदे विचों जिद्दां इक वारी बिस्मार्क रॉक निकलिया सी मोहंजे दा, ते मैं तुहानूं भेजिया सी मोमी साहब, मोमी साहब ने कढ लिया फिर समां ਉਹ ਤੋਂ ਮੈਂ ਫੇਸਬੁੱਕ ਤੋਂ ਮੈਨੂੰ ਲੱਗਦਾ ਜ਼ਿਆਦਾ ਡਿਟੇਲ ਕੱਢ ਲਈ ਸੀਗੀ। ਇੱਦਾਂ ਮੈਂ ਇੱਕ ਦੂਸਰੇ ਦਿਨ ਮੈਨੂੰ ਮੇਰੀ ਐਲਬਮ ਦੇ ਵਿੱਚੋਂ ਹਾਂਜੀ ਮੈਨੂੰ ਉਹ ਪੁਰਾਣਾ ਫੋਟੋ ਸਕੂਲ ਦਾ ਲੱਭਿਆ ਜਿਹਦੇ ਵਿੱਚ ਮੈਂ 1958 ਤੇ 60 ਦੇ ਵਿੱਚ ਹਰ ਸਾਲ ਮੈਂ ਭਵਰਾ ਸਾਹਿਬ ਹਰ ਸਾਲ ਡਰਾਮਿਆਂ ਦੇ ਵਿੱਚ ਮੈਂ ਖੇਡਾਂ ਦੇ ਵਿੱਚ ਡਿਬੇਟਿੰਗ ਸੁਸਾਇਟੀ ਦੇ ਵਿੱਚ ਪਾਰਟ ਲੈਂਦਾ ਹੁੰਦਾ ਸੀਗਾ ਤੇ ਉਹ ਜੀ ਉਹਦੇ ਵਿੱਚ ਮੈਂ ਤੁਹਾਨੂੰ 4 ਫੋਟੋ ਭੇਜੇ ਸੀਗੇ। ਇੱਕ ਵੀ ਦੋ ਵਿੱਚ ਦਾ ਹੈਗਾ, ਮੈਂ ਪਾਠ ਕਰ ਰਿਹਾ ਸੀ ਗੋਡ ਆਫ ਡੈਥ ਦਾ, ਜਮ ਜਿਹਨੂੰ ਆਪਾਂ ਜਮਦੂਤ ਕਹਿ ਦਿੰਦੇ ਹਾਂ,
एक विच मैं पाठ किया, एक एक साल मैं पाठ की का पाठ किया सीगा संतां दा, संत सी मैं, ते एक विच मैं करदा सी पुलिसमैन दा। ठीक है। ते ओदे विच ता सिर्फ फोटो ही आ, पे गल्ला ड्रामे दे स्टेज ते गल्लां बातां भी करनियां हुंदियां सीगियां, ते ओह मैं तुहानू भेजियां सीगियां ते मोमी साहब नूं भी, ते मैं लगा मैं लगदा ओह हजे काम हजे अधूरा जिहा ही आ मेरे वास्ते, ते ओह सुनहरी यादां ही आ। ठीक है जी। बैडमिंटन वॉलीबॉल सारिया खेडा खेडिया जानी सारा जानी इन्ना सोहना बोर्डिंग सिस्टम सिखाना जिदा स्कूल टाइम टेबल होंदा हिस्ट्री ज्योग्राफी मैथ्स साइंस ये वो इदा ही साडा होंदा सब, एक दिन फुटबॉल दूसरे दिन वॉलीबॉल फिर टेबल टेनिस फिर बैडमिंटन सारा इदा जानी, फिर एक दिन जो लास्ट होंदा वो हॉकी खेलन जाते होंगे सी जी जी, ते वो मैं हाँ जी चार चार फोटो भेजे सके। चलो फिर जदों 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 मैनेजमेंट ठीक समझू की लाऊ तो मैं फिर आवांगा पार्ट लवांगा मैं। ठीक है। ते मैं सिर्फ इन्ना दसना सीगा भी ओह मैंने मैनू मेरे वास्ते ओह सुनहरी याद सी, ते मैं ला ते मैनू एकदम मेरे दिमाग च एकदम तुहाडी आ सुनहरी यादां दा प्रोग्राम मोमी साहब दा मैनू एकदम चेता आया, मैं कहा यार मैं तुहानू भेजदा जी जी, चार भेजे सी तुहानू मैं ते मोमी साहब नू भी भेजे सके। हाँ जी, मेरा ख्याल है कि हो सकता मोमी हुण इक कंट्रोल रूम च आ देखदे होणे, अगर होईआं तां जरूर ओह डिस्प्ले कर देणगे। किस वेले इदां हुंदी आ कि क्वालिटी इन्नी गुड नहीं हुंदी ते अच्छी फिर फोटो आउंदी नहीं स्क्रीन ते। अच्छा, ते इदां वी हो सकदी। चलो कोई नहीं, क्लीयर आ वैसे जदों मैं भेजे सी, मैं मेरी एल्बम जिहड़े फोटो लगे ने बिल्कुल क्लीयर ने। हाँ जी। ते होर गुरदेव जी तुहाडी कोई तुसीं कोई नवीं ताजी कोई होर सुनाओ कोई अज कल दी पुरानी, जां एक चीज़ मैनूं दसो तुसीं इंडिया विच भी रहे काफ़ी चिर। हाँ जी। ते मैनूं ओह पता नहीं अज कित्थों सवेरे चेता आ गया कि किस किस वेले मैनूं भी मेरी माँ दही दे नाल ते लस्सी दे नाल लड़ाउंदी हुंदी सी केसां नूं। हाँ जी, दही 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 लस्सी नाल जां दही नाल केसी नाल केसी नाल हुंदे सी, बिल्कुल ठीक वा। हाँ, ते ओदा तुहानू कोई एक्सपीरियंस है भी? मैनू ओदा याद नहींगा, ओदा मैनू चेता थोड़ा जिहा हैगा। हाँ, ओ ए पमरा साहब ओ तां आ। हाँ जी। ओ जिहड़े जिहड़े सोडा साबण नालों भी दही दे नाल जदों नहाउंदे सी ना, दही दे विच मुलायम हुंदा दही, ओदे नाल केसी बहुत साफ सुथरे केस नहाते जांदे आ। हाँ जी। इस करके दही नाल नहाउंदे सीगे जां लस्सी नाल नहाउंदे हुंदे सीगे। हाँ जी, है ना जी, ओदे नाल सफाई बहुत हुंदी आ केसां दी। एक इह ते इक फिर ओह नैचुरल ऑयल लग जांदा सी उहनां नूं क्योंकि इह च घी हुंदा ना। हाँ बिल्कुल बिल्कुल, इसे करके ना जी। हाँ जी। बिल्कुल इसे इसे करके जी, बिल्कुल। हाँ बिल्कुल बिल्कुल, पुरानियां यादां ही आ। ਯਾਦਾਂ ਤੇ ਬਹੁਤ ਆ ਭਮਰਾ ਸਾਹਿਬ, ਕਈ ਵਾਰੀ ਇੰਨਾ ਟਾਈਮ ਨਹੀਂ ਹੁੰਦਾ, ਅਸੀਂ ਪਹਿਲਾਂ ਮਜ਼ਾਰੀ ਪੜ੍ਹਨ ਜਾਂਦੇ ਹੁੰਦੇ ਸੀਗੇ ਸੱਤਵੀਂ ਤੇ, ਫਿਰ ਉੱਥੇ ਪੜ੍ਹੇ ਅਸੀਂ, ਤੇ ਅਸੀਂ ਬਾਹਰ ਇੱਟਾਂ ਦਾ ਚੱਕਾ ਲੱਗਾ ਹੁੰਦਾ ਸੀ, ਰੋਟੀ ਵੀ ਉੱਤੇ ਚੜ੍ਹ ਕੇ ਬਹਿ ਕੇ ਖਾਣੀ, ਕਿਉਂ ਉਦੋਂ ਕੈਂਟੀਨਾਂ ਤੇ ਸਾਡੇ ਅੱਜ ਜਿੱਦਾਂ ਅੱਜ ਕੈਂਟੀਨਾਂ ਨੇ ਹਰ ਥਾਂ ਬੈਠ ਕੇ ਰੋਟੀ ਖਾਣ ਵਾਲਾ ਸਿਸਟਮ ਬਣਿਆ, ਉਦੋਂ ਇੱਦਾਂ ਦਾ ਤਾਂ ਹੈ ਨਹੀਂ ਸੀ, ਜਿੱਥੇ ਜਗ੍ਹਾ ਮਿਲਦੀ ਸੀ ਉੱਥੇ ਰੋਟੀ ਖਾ ਲੈਂਦੇ ਸੀ ਬਹਿ ਕੇ। ਹਾਂਜੀ ਗੁਰਦੇਵ ਜੀ, ਵੀਰ ਜੀ ਇੱਕ ਹੋਰ ਮੈਂ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰਨੀ ਚਾਹੂੰਗਾ ਕਿ ਆਪਣੇ ਸਿੱਖ ਟੈਂਪਲ ਰਾਮਗੜੀਆ ਟੈਂਪਲ ਜਿਹੜਾ ਗੁਰਦੁਆਰਾ ਗ੍ਰਹਿਮ ਸਟਰੀਟ 'ਤੇ ਆ, ਉੱਥੇ ਪਿਛਲੇ ਐਤਵਾਰ ਜੱਸਾ ਸਿੰਘ ਰਾਮਗੜੀਆ ਦਾ ਜੋ ਬਰਥਡੇ ਮਨਾਇਆ ਗਿਆ ਸੀਗਾ, ਅਤੇ ਉੱਥੇ ਕਾਫੀ ਲੋਕ ਇਕੱਠੇ ਹੋਏ ਹੋਏ ਸੀ, ਅਤੇ ਤੁਹਾਡੀ ਗੱਲ ਕਰ ਰਹੇ ਸੀਗੇ ਕਿ ਉਹਨਾਂ ਨੇ ਬਿਸਮਾਰਕ ਰੌਕ ਬਾਰੇ ਜੋ ਦੱਸਿਆ, ਉਹਨਾਂ ਲੋਕਾਂ ਨੇ ਵੀ ਕਈਆਂ ਨੇ ਉਹ ਦੇਖੀ ਸੀਗੀ, ਅਤੇ ਉਹ ਖਾਸ ਕਰਕੇ ਤੁਹਾਡਾ ਨਾਂ ਲਿਆ ਉਹਨਾਂ ਨੇ ਕਿ ਉਹ ਉੱਥੇ ਸ਼ਾਇਦ ਰਹਿੰਦੇ ਹੋਣੇ ਤਾਂ ਉਹਨਾਂ ਨੂੰ ਜ਼ਿਆਦਾ ਪਤਾ ਹੋਊਗਾ, ਅਤੇ ਉਹ ਫਿਰ ਲੋਕ ਕਾਫੀ ਯਾਦ ਰੱਖਦੇ ਆ। ਹਾਂਜੀ ਹਾਂਜੀ। ਅਤੇ ਬੜਾ ਅੱਛਾ ਲੱਗਾ ਉਹਨਾਂ ਨੂੰ ਸਾਰਿਆਂ ਨਾਲ ਗੱਲਬਾਤ ਕਰਕੇ, ਅਤੇ ਹਾਂਜੀ ਹਾਂਜੀ ਹਾਂਜੀ। ਅਤੇ ਮੈਂ ਭਮਰਾ ਸਾਹਿਬ, ਮੈਂ ਮੇਰੇ ਕੋਲ ਨਾ, ਮੈਂ ਜਦੋਂ ਸਕੂਲ ਵਿੱਚ ਪੜ੍ਹਦਾ ਵੀ ਸੀਗਾ ਨਾ, ਹਾਂਜੀ, ਮੇਰੇ ਕੋਲ ਉਦੋਂ ਵੀ ਕੈਮਰਾ ਹੁੰਦਾ ਸੀਗਾ। ਠੀਕ ਹੈ। ਮੇਰੇ ਕੋਲ ਕੈਮਰਾ ਹੁੰਦਾ ਸੀ, ਮੇਰੇ ਕੋਲ ਤਾਂ ਮੇਰੇ ਕੋਲ ਫੋਟੋ ਬਹੁਤ ਨੇ, ਬਿਸਮਾਰਕ ਰੌਕ ਦੇ ਸਾਰੇ ਮੈਂ ਆਪ ਖਿੱਚੇ ਹੋਏ ਨੇ, ਹੋਰ ਤੁਸੀਂ ਪਤਾ ਨਹੀਂ ਕਿੰਨੇ ਕੁ ਮੇਰੇ ਕੋਲ ਫੋਟੋ ਪਏ ਨੇ, ਅਤੇ ਮੈਂ ਜਦੋਂ ਬਿਸਮਾਰਕ ਰੌਕ ਦੇ ਪ੍ਰੋਗਰਾਮ ਦੇ ਵਿੱਚ ਮੇਰਾ ਜਿਹੜਾ ਕਲਾਸ ਵਾਲਾ ਪ੍ਰਭਦਿਆਲ ਸਿੰਘ ਜੱਸ ਵੋਲਵਰਮਟਨ, ਉਹਨੂੰ ਮੈਂ ਟੈਲੀਫੋਨ ਕੀਤਾ ਸੀ ਜਦੋਂ ਉਹਨੇ ਹਾਜ਼ਰੀ ਭਰੀ ਸੀ, ਕਿਉਂਕਿ ਉਹਨਾਂ ਦਾ ਘਰ ਬਿਸਮਾਰਕ ਰੌਕ ਦੇ ਬਿਲਕੁਲ ਨੇੜੇ ਸੀਗਾ। ਅੱਛਾ ਜੀ। ਉਹਨੂੰ ਵੀ ਚੇਤਾ ਨਹੀਂ ਸੀ, ਮੈਂ ਉਹ ਪ੍ਰਭਦਿਆਲ ਨੂੰ ਕਿਹਾ, ਮੈਂ ਕਿਹਾ ਪ੍ਰਭਦਿਆਲ ਮੇਰੇ ਕੋਲ ਉਦੋਂ ਵੀ ਕੈਮਰਾ ਹੁੰਦਾ ਸੀ, ਕਹਿੰਦਾ ਮੈਨੂੰ ਚੇਤਾ ਭੁੱਲ ਗਿਆ, ਅਤੇ ਕੈਮਰਾ ਫੋਟੋ ਖਿੱਚਣ ਦਾ ਮੈਨੂੰ ਸ਼ੌਕ ਬਚਪਨ ਤੋਂ ਹੀ ਆ, ਇਹ ਕਹਿ ਲਓ ਜਾਂ ਸਕੂਲ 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 ਲਾਈਫ ਤੋਂ ਹੀ ਆ ਮੈਨੂੰ।
जी जी। इस करके मेरे को पुराने फोटो पता नहीं किन्ने पए ने, जे सुनहरी यादा भेजा तो मैंने लगता होर प्रोग्राम तुहानू करन दी लोड़ नहीं, ते हर हर हफ्ते भवां मेरी करिया करो। इनिया सुनहरी यादा ना मेरे को भरे पए आलबम मेरे। बिलकुल जी हाँ, क्योंकि मेरे को अपना कैमरा सी ते मैं आप फोटो खिंचो सारे। हाँ जी हाँ जी, है कि ना जी। हाँ जी, इस करके ते मैं ते चलो भाई कदे कदे चलो भाई बाकी सारिया नू इको जिहा चांस मिलना चाहिए था। जी जी है ना जी, ते चलो कोई नहीं, मैं वो मैंने तीन लभे से मैं फोटो तुहानू भेजे सी, चलो जदों मैनेजमेंट जदों देख लोगी ते चलो फिर अगले अगले अपने ट्यूजडे सही कोई गल नहीं। हाँ ठीक है जी, मैं भी देख रखूंगा उदों तक, अगर कोई गल होई ते मैं तुहानू कॉन्टैक्ट करूंगा इस बारे भी। ठीक है जी। हाँ जी, उन्होंने जिहड़ी जिहड़ी गल चेते रखण वाली है ना जी। जी जी भवरा साहब, जिहड़े मैं तुहानू फोटो भेजे ना चार, हाँ जी, उन्हां विचों गल चेते रखण वाली इह आ जेडे मेरे बुलबुल वाले मेरे मित्र आ ना, हाँ जी, वो भी एक बार पार्ट लैके मुड़के नहीं आए ड्रामे च। मैं पार्ट लिया मैं पूछा मैं की गल हुई, कहिंदा यार इक नारे भवरा साहब उन्हें इको लाइन स्टेज ते बोलनी सी, वो ये सी गुजरात, क्योंकि उत्थे मौंदे दे विच गुजराती लोग बहुत सी मेजोरिटी सी, ओहदा पार्ट ये सीगा, उन्हें सिर्फ अपने मित्र नूं ये गल पुछनी सी पे आ जिहड़ा सिगरेट लाइटर वा ना चिट्टा लाउण वाला लाइटर, ये तू कित्थों लिया इन्ना सोहणा, तो उहनूं गुजराती च बोलना सीगा ते आटलो सुंदर लाइटर क्यां थी लाइवो। प्रेशर जिहा रहिंदा ना माइंड ते, भवरा साहब जदों स्टेज ते बोलना हुंदा ना प्रेशर जिहा हुंदा भई की बोलना किवें गल करनी आ। बिलकुल, ਉਹਨੇ ਇੱਕੋ ਲਾਈਨ ਬੋਲਣੀ ਸੀ ਕਿ ਆਟਲੋ ਸੁੰਦਰ ਲਾਈਟਰ ਕਿਆ ਸੀ ਲਾਈਵ, ਤੇ ਮੈਨੂੰ ਅਜੇ ਤੱਕ ਚੇਤਾ, ਤੇ ਉਹ ਮੁੜ ਕੇ ਨੀ ਕਹਿੰਦਾ ਯਾਰ, ਮੈਨੂੰ ਕਹਿੰਦਾ ਗੁਰਦੇਵ ਬਹੁਤ ਯਾਰ ਔਖਾ ਕੰਮ ਛੱਡ, ਕਹਿੰਦਾ ਮੈਂ ਨੀ ਆਉਣਾ ਮੁੜ ਕੇ ਡਰਾਮਿਆਂ ਚ, ਕਹਿੰਦਾ ਤੇ ਸ਼ਾਇਦ ਸੁਣਦੇ ਹੋਣ ਤਾਂ ਚੰਗੀ ਗੱਲ ਵਾ, ਤੇ ਉਹ ਟੈਲੀਫੋਨ ਕਰ ਜਾਣ ਵੀ ਉਹਨਾਂ ਦੋ ਤਿੰਨ ਮੇਰੇ ਮਿੱਤਰਾਂ ਦਾ ਟੈਲੀਫੋਨ ਨਹੀਂ ਆਉਂਦਾ, ਅਸੀਂ ਤਿੰਨ ਮਿੱਤਰ ਆਪਸ ਵਿੱਚ ਹੀ ਟੈਲੀਫੋਨ ਕਰਦੇ ਰਹਿੰਦੇ ਹਾਂ, ਇੱਕ ਲੈਸਟਰ ਰਹਿੰਦੇ ਨੇ ਮੇਰੇ ਮਿੱਤਰ ਭੁਪਿੰਦਰ ਸਿੰਘ, ਤੇ ਇੱਕ ਪ੍ਰਭਦਿਆਲ ਸਿੰਘ ਜਸ ਬੁਲਬੁਲ ਅੰਡੇ, ਤੇ ਇੱਕ ਮੈਂ, ਅਸੀਂ ਆਪਸ ਵਿੱਚ ਹੀ ਟੈਲੀਫੋਨ ਇੱਥੋਂ ਦੋ ਤਿੰਨ ਦਿਨ ਛੱਡ ਕੇ ਇੱਕ ਦਿਨ ਨੂੰ ਕਰ ਲਈਦਾ, ਤੇ ਉਹ ਤਿੰਨ ਜਣੇ ਸਾਡੇ ਆਊਟ ਆਫ ਟੱਚ ਹੋਏ ਨੇ, ਪਤਾ ਨਹੀਂ ਕਿੱਥੇ ਰਹਿੰਦੇ ਨੇ, ਵਾਹਿਗੁਰੂ ਜਾਣਦਾ, ਤੇ ਬਸ ਇੱਦਾਂ ਦੀ ਗੱਲਬਾਤ ਵਾ। ਹਾਂ ਜੀ, ਓਕੇ ਜੀ, ਥੈਂਕ ਯੂ। ਓਕੇ ਭਵਰਾ ਸਾਹਿਬ, ਬਹੁਤ ਬਹੁਤ ਧੰਨਵਾਦ ਸਮਾਂ ਦੇਣ ਦਾ, ਮੋਮੀ ਸਾਹਿਬ ਦਾ ਬਹੁਤ ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਨ ਸਾਡੇ ਵੀਰ ਗੁਰਦੇਵ ਭੋਗਲ ਜੀ, ਇਹਨਾਂ ਕੋਲ ਕਾਫੀ ਖਜ਼ਾਨਾ ਹੈ ਉੱਥੇ ਦੀਆਂ ਸੁਨਹਿਰੀ ਯਾਦਾਂ ਦਾ, ਅਫਰੀਕਾ ਦੀਆਂ, ਇੰਡੀਆ ਦੇ ਵੀ। ਔਰ ਹਾਂਜੀ, ਤਾਂ ਚੱਲਦੇ ਹਾਂ, ਇੱਕ ਜਿੰਨਾ ਚਿਰ ਕੋਈ ਹੋਰ ਕਾਲਰ ਸਾਡਾ ਨਹੀਂ ਜੋੜਦੇ, ਅਤੇ ਇੱਕ ਬੜੀ ਸੋਗਣਾ ਖਬਰ ਹੈ, ਸ਼੍ਰੀ ਸੁਰਿੰਦਰ ਮਹੇ ਜੀ ਜੋ ਕਿ ਜਲੰਧਰ ਦੇ ਮੇਅਰ ਸਨ, ਉਹਨਾਂ ਦਾ ਕੱਲ੍ਹ ਦੇਹਾਂਤ ਹੋ ਗਿਆ, ਸਾਰੀ ਫੈਮਿਲੀ ਨੂੰ ਉਹਨਾਂ ਦੀ ਨੂੰ ਸਾਡੇ ਵੱਲੋਂ ਔਰ ਖਾਂਸੀ ਟੀ ਵੀ ਦੇ ਸਟਾਫ ਵੱਲੋਂ ਔਰ ਟਰੱਸਟ ਬੋਰਡ ਵੱਲੋਂ ਬਹੁਤ ਬਹੁਤ ਅਫਸੋਸ ਹੈ ਉਹਨਾਂ ਦੇ ਕੋਲ। ਤਾਂ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਹੈਲੋ, ਮੈਂ ਮੁਹੰਮਦ ਬੋਲ ਰਿਹਾ ਸਰ। ਜੀ ਮੁਹੰਮਦ ਜੀ, ਸੁਣਾਓ ਕੀ ਹਾਲ ਚਾਲ ਆ? ਬਸ ਠੀਕ ਠਾਕ। ਤੁਹਾਡੇ ਪ੍ਰੋਗਰਾਮ ਤੋਂ ਪਹਿਲੇ ਕੋਈ ਫੋਟੋ ਦਿਖਾ ਰਹੇ ਸਨ, ਕੋਈ ਕਿਸੇ ਸਾਹਿਬ ਦੀ ਇੰਤਕਾਲ ਹੋਇਆ, ਤੇ ਸਾਡੇ ਮੁਸਲਮਾਨਾਂ ਚ ਕਹਿੰਦੇ ਨੇ ਇੰਨਾ ਲੀਲਾ ਵਾਇਨਾ ਲੈ ਰਾਜਿਉਣ, ਕਿ ਅੱਲਾ ਵੱਲੋਂ ਆਇਆ ਸੀ ਤੇ ਅੱਲਾ ਵੱਲ ਹੀ ਵਾਪਸ ਚਲਿਆ ਗਿਆ। ਪਰ ਹਰ ਇੱਕ ਨੇ ਮਤਲਬ ਜਿਹੜਾ ਵੀ ਇਸ ਦੁਨੀਆਂ ਚ ਆਇਆ ਉਹਨੇ ਜਾਣਾ, ਹਰ ਇੱਕ ਦਾ ਵਕਤ ਮੁਕਰਰ ਰਹੇ ਨੇ ਜੀ। ਹੈਲੋ, ਹਾਂਜੀ ਹਾਂਜੀ, ਸੁਣ ਰਿਹਾ ਜੀ। ਪਿਛਲੇ ਵੀਕੈਂਡ ਮੈਂ ਇੱਕ ਪਾਰਟੀ ਤੇ ਗਿਆ ਸਾਂ, ਇੰਚਾਰਜ ਦੀ ਜਿਹੜੀ ਕੋਰੋਨੇਸ਼ਨ ਹੋਈ ਹੈ ਉਸ ਸਿਲਸਿਲੇ 'ਚ ਕੋਈ ਪਾਰਟੀ ਸੀ, ਤੇ ਮੈਂ ਉੱਥੇ ਐਵੇਂ ਗਿਆ ਤੇ ਮੈਂ ਦੇਖਿਆ ਉੱਥੇ ਜ਼ਿਆਦਾਤਰ ਸੀਨੀਅਰ ਸਿਟੀਜ਼ਨ ਸਨ, ਜ਼ਿਆਦਾ ਉਮਰ ਰਸੀਦਾ ਲੋਕ ਸਨ, ਕੋਈ ਯੰਗ ਲੋਕ ਬਹੁਤ ਘੱਟ ਸਨ। ਤੇ ਐਵੇਂ ਕਿ ਮੋਨਾਰਕੀ ਦੇ ਮਤਲਬ ਅਗਰ ਯੰਗ ਲੋਕ ਉਸਦੇ ਉਹਨੂੰ ਐਂਡੋਰਸ ਨਹੀਂ ਕਰ ਰਹੇ, ਆਈ ਡੋਂਟ ਥਿੰਕ ਇਟ ਵਿਲ ਗੋ ਅਵੇ ਸੋ ਸੂਨ, ਇਟ ਵਿਲ ਟੇਕ ਟਾਈਮ। ਬੜਾ ਮਤਲਬ ਕਿੰਗ ਚਾਰਲਸ ਬਣੇ ਆ ਆਪਣੀ ਵਾਲਦਾ ਦੇ ਵਫਾਤ ਦੇ ਬਾਅਦ, 70 ਸਾਲ ਉਹਨੇ ਇੰਤਜ਼ਾਰ ਕੀਤਾ ਹੈ, ਤੇ ਮਤਲਬ ਖੁਸ਼ੀ ਦਾ ਮੌਕਾ ਹੋਣਾ ਚਾਹੀਦਾ, ਮਤਲਬ ਸਾਰਿਆਂ ਨੂੰ ਸਾਨੂੰ ਇਹਦੇ ਵਿੱਚ ਸੈਲੀਬਰੇਟ ਕਰਨਾ ਚਾਹੀਦਾ।
हेलो हाँ जी हाँ सुन रहे डॉक्टर साहब कोई करो गल और दूसरी गल है वे कि देखो इंडिया पाकिस्तान दे कश्मीर का मसला बड़ा कहते ने जी है हल होना चाहिए है जी जी। कश्मीर का मसला उथे इंडिया पाकिस्तान च इथों किस तरह तुसी हल करोगे इथे यूके च ते आजाद कश्मीर के लोग भी ने मकबूजा कश्मीर के भी लोग भी ने मेरे ख्याल च आजाद कश्मीर रहेगा मकबूजा कश्मीर रहेगा मसला कदी भी नहीं हल होने लगा क्योंकि तुसी देखो आजाद कश्मीर का अपना प्रेजिडेंट है प्राइम मिनिस्टर है सुप्रीम कोर्ट है पार्लीमेंट है तो उन्होंने तो अपना अलहदा मुल्क ही बना लिया है तो बहरहाल है वे कि अज जे टी वी आ के अपने अपनी पॉपुलरिटी या जो भी कह लो मतलब यह मसला इतों नहीं हल हो सकता है तो इतने तो सारे मल्टी आर्क इलाके के लोग रेंदे ने मतलब एक पाकिस्तान दे खिलाफ प्रोपेगंडा भी करते हैं तो पाकिस्तान इज रियलिटी न्यूक्लियर स्टेट है तो पाकिस्तान कभी भी नहीं मतलब एज इट इज तो बल्कि सानू चाहिए कि असी वी शुड प्रमोट फ्रेंडशिप बिटवीन इंडिया पाकिस्तान पहले एक ही सी हिंदुस्तान सी तो वो चो मतलब पाकिस्तान अलहदा होया तो मोहम्मद अली जिन्ना ने ओके डॉक्टर साहब थैंक यू थोड़ा इट वॉज नाइस टॉकिंग टू यू हाँ जी ये सन मुहम्मद जी जिन्होंने डॉक्टर जी जिन्होंने कि कुछ काम दिया गलां दसियां और इन्होंने कहा कि जो इंडिया और पाकिस्तान के विच गड़बड़ चल रही है कश्मीर का लैके भीरों भैनों भराओ दोस्तों मित्रों असी यूके दे विच बैठे इस बारे कुछ नहीं कर सकते ये सिर्फ मसला है इंडिया और पाकिस्तान का उत्थे ही छड्या जाए तो ठीक है क्योंकि इत्थे लिया के आपां इस चीज़ दे विच कोई फायदा नहीं है तो चलो एक होर कॉलर साडे नाल जुड़ चुके हैं वैलकम है जी तुहाडा तुसीं कौन बोल रहे हो और कित्थों बोल रहे हो हाँ जी सत्कार योग वीर जी सिमरजीत कौर चाल बोलदी आ हाँ जी जय गुरुदेव भैन जी सुनाओ की हाल चाल ठीक हो हाँ शुक्र है वीर जी जो भी भैन भरा इस वेले प्रोग्राम दे नाल जुड़े सारे नु प्रेम भरी वीर जी जय गुरदेव जी तुहानू भी बीबी जी हाँ जी प्रोग्राम बहुत अच्छा जा रहा सारे भैन भरा आपो अपनी सुनहरी यादा कर रहे हैं याद जी जी बहुत अच्छा प्रोग्राम जा रहा है हाँ गुरदेव सिंह भोगल भाजी ता लखपुर दे नाल आ मजारी पिंड जी जी जिथे पड़े आ हाँ जी हाँ जी ओ साडे पिंड दे नाल ही आ मजारी जी जी रोज लंघ के लखपुर नु जाईदा आ जी जी हां जी होर भैन जी तुसी दसो के तुसी भी तुसी हॉलीडे वगैरह कटन गए सी तुहाडे हॉलीडेज किद्दां रहे हां बहुत अच्छे वीर जी इंडिया विच चार हफ्ते ले गए फिर तो बाद टर्की गए असि हॉलीडे अच्छा जी ते बहुत अच्छे हॉलीडे सिगे वीर जी ठीक है जी टर्की ता कंट्री बहुत अच्छी है वीर जी ठीक है जी हां जी ते ते मैं हुण कविता पढ़ा हां जी तुसी जो सुनहरी याद साडे लई लेके आओ पढ़ो जी दसो जी सानू हां जी काली लोई इहदा सरलेख हैगा कविता दा जी जी एक दिन एक दिन गमां दी नेरी आके मेरे बूहे आन खलोई सोची पै गई ए की होया क्यों ए अनहोनी होई हर पासे सी सन्नाटा छाया जिस दिन मां सदा दी नींदे सोई हर पासे सी सन्नाटा छाया जिस दिन मां सदा दी नींदे सोई मेरा हाल सी मंदा होया मेरा हाल सी मंदा होया दिसिया ना मैनू अपना कोई बह गई अपने घर दे अंदर मैं उत्ते लेके काली लोई बह गई अपने घर दे अंदर मैं उत्ते लेके काली लोई उची उची चुप चपीते बड़ बड़ के मैं अंदर रोई रोई इन्ना कली बह के हंजुआ नाल धरत विगोई उठ उठ के मैं रातां नू रोवां उठ उठ के मैं रातां नू रोवां अद्धी जागां अद्धी सोई
सोच सोच के कई दिन लंघे, ओदे ही ख्याल च खोई। मां दे जाया तो दूर सी इन्नी, देवे ना आन दलासा कोई। जिस तन लगे सोई तन जाने, ना मैं किसे को बह के रोई, ना मैं किसे को बह के रोई। दिल दी पीड़ा दिल दे अंदर, दिल दी पीड़ा दिल दे अंदर, जिगर दे उत्ते जा समोई। ना किसे ने देखी सी ओ, ओनू जानदा ना सी कोई। सब तो अपना दर्द छुपा के हिम्मत नाल मैं फिर उठ खलोई। तेरे दुनिया तो जानते माए, तेरे दुनिया तो जानते माए, तेरी परदेसन धी नाल इंज होई। मेरा दुख सी मैं आपे सहया, किसे नाल मेरा हिरख ना कोई। ओदे नाल सी चानन दुनिया, ओदे नाल सी चानन दुनिया, बांजो ओदे हनेरी होई। ओदो रोई कल भी रोई, चेते कर ओनू अज भी रोई। मां वर्गी दुनिया दे विच दिसे मैनू चीज ना कोई। रब को कुछ होर ना मंगा, बस कीती एहो अरजोई। मेरी मां नू तेरे चरणा विच सदा सदा लई मिल जावे ढोई, सदा सदा लई मिल जावे ढोई। ਵੀਰ ਜੀ ਟਾਈਮ ਦੇਣ ਦਾ ਬਹੁਤ ਬਹੁਤ ਧੰਨਵਾਦ ਤੇ ਜੈ ਗੁਰਦੇਵ। ਚਗਤਨ ਗੁਰਦੇਵ ਜੀ, ਬੀਬੀ ਜੀ, ਇਹਸਾਨ ਬੀਬੀ, ਸਿਮਰ ਕੌਰ ਜੀ, ਸਿਮਰਜੀਤ ਜੀ, ਜਿਹਨਾਂ ਨੇ ਕਿ ਬੜੇ ਹੀ ਅੱਛੇ ਤਰੀਕੇ ਦੇ ਨਾਲ ਇਹ ਜੋ ਪੋਇਮ ਰਿਸਾਈਟ ਕੀਤੀ ਮਾਂ ਬਾਰੇ। ਔਰ ਇੱਕ ਜਿੰਨਾ ਚਿਰ ਅਸੀਂ ਵੇਟ ਕਰਦੇ ਹਾਂ, ਵੀ ਇੱਕ ਆਪਣੇ ਅਨਾਊਂਸਮੈਂਟ ਹੈ, ਉਹ ਹੈ ਰਵਿਦਾਸੀਆ ਕੌਮ ਦੇ ਅਮਰ ਸ਼ਹੀਦ 108 ਸੰਤ ਰਾਮਾਨੰਦ ਜੀ ਦਾ ਜੋ ਦਿਨ ਮਨਾਇਆ ਜਾ ਰਿਹਾ ਹੈ, ਉਹ ਮਨਾਇਆ ਜਾ ਰਿਹਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਤੁਹਾਨੂੰ ਰਿਕੁਐਸਟ ਕੀਤੀ ਜਾਂਦੀ ਹੈ ਕਿ ਤੁਸੀਂ ਜ਼ਰੂਰ ਆ ਕੇ ਇੱਥੇ ਦਰਸ਼ਨ ਦਿਓ। ਸ਼ਹੀਦੀ ਸਮਾਗਮ 108 ਸੰਤ ਰਾਮਾਨੰਦ ਜੀ ਦਾ ਕਾਂਸੀ ਟੀ ਵੀ ਦੇ ਸਟੂਡੀਓਜ਼ ਦੇ ਵਿੱਚ ਐਤਵਾਰ ਨੂੰ 28 ਮਈ ਨੂੰ 2023 ਨੂੰ ਮਨਾਇਆ ਜਾ ਰਿਹਾ ਹੈ। ਔਰ ਅੰਮ੍ਰਿਤ ਬਾਣੀ ਸਤਿਗੁਰ ਰਵਿਦਾਸ ਜੀ ਦਾ ਪਾਠ ਹੋਵੇਗਾ, 7 ਵਜੇ ਤੋਂ ਸ਼ੁਰੂ ਹੋਵੇਗਾ। ਅੰਮ੍ਰਿਤ ਬਾਣੀ ਸਤਿਗੁਰ ਰਵਿਦਾਸ ਜੀ ਦਾ ਭੋਗ 11:15, ਕੀਰਤਨ ਦਰਬਾਰ 11:30, ਔਰ ਗੁਰੂ ਕਾ ਲੰਗਰ ਤੁੱਟ ਵਰਤੇਗਾ 2 ਵਜੇ ਤੋਂ ਸ਼ੁਰੂ ਹੋ ਜਾਵੇਗਾ, ਔਰ ਉਸ ਤੋਂ ਪਹਿਲਾਂ ਵੀ ਸ਼ਾਇਦ। ਅਤੇ ਤੁਹਾਨੂੰ ਸਾਰਿਆਂ ਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਇਸ ਸਟੂਡੀਓ 'ਤੇ ਆ ਕੇ ਸਾਰੇ ਇੱਥੇ ਦਰਸ਼ਨ ਦਿਓ। ਔਰ ਲੰਗਰ ਦੀ ਸੇਵਾ ਮਿਸਟਰ ਬਿਕਰਦਾਸ ਚੌਹਾਨ ਜੀ ਐਂਡ ਮਿਸਿਸ ਗੀਤਾ ਕੌਰ ਜੀ ਨੇ ਕਰਵਾਈ ਹੈ। ਔਰ ਇਸ ਦੇ ਨਾਲ ਨਾਲ ਜੋ ਕਾਂਸੀ ਟੀ ਵੀ ਦੇ ਸਟੂਡੀਓ ਦਾ ਐਡਰੈਸ ਹੈ, ਸਰਨਾਮਾ ਹੈ, ਉਹ ਹੈ 1st floor ਹਾਰ ਵਿਲੇਜ ਇੰਡਸਟਰੀਅਲ ਇਸਟੇਟ, ਹਾਰ ਵਿਲੇਜ ਹੋਤੋਂ, ਹਿੱਲ ਟੌਪ, ਵੈਸਟ ਪ੍ਰੋਮਿਟ B70OST। ਔਰ ਅਗਰ ਕੋਈ ਹੋਰ ਵਾਧੂ ਜਾਣਕਾਰੀ ਚਾਹੀਦੀ ਹੋਵੇ ਤਾਂ 03-00-770-2246 ਦੇ ਸਟੂਡੀਓ 'ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਸਤਿ ਸ਼੍ਰੀ ਅਕਾਲ ਪੰਮਰਾ ਸਾਹਿਬ। ਸਤਿ ਸ਼੍ਰੀ ਅਕਾਲ ਜੀ, ਮੈਂ ਰਣਜੀਤ ਸੰਧੂ ਬੋਲਦਾ ਜੀ, 100 ਸਾਲ ਤੋਂ। ਵੀਰ ਥੋੜ੍ਹਾ ਜਿਹਾ ਉੱਚੀ ਬੋਲੋ, ਤੁਹਾਡੀ ਆਵਾਜ਼ ਸੁਣ ਨਹੀਂ ਰਹੀ। ਹਾਂਜੀ, ਸਤਿ ਸ਼੍ਰੀ ਅਕਾਲ ਪੰਮਰਾ ਜੀ। ਸਤਿ ਸ਼੍ਰੀ ਅਕਾਲ ਜੀ, ਆਵਾਜ਼ ਸੁਣ ਰਹੀ ਹੈ ਹੁਣ? ਹਾਂਜੀ, ਹਾਲੇ ਵੀ ਘੱਟ ਹੀ ਸੁਣ ਰਹੀ, ਥੋੜ੍ਹਾ ਜਿਹਾ ਉੱਚੀ ਬੋਲੋ, ਸਾਰਿਆਂ ਨੂੰ ਪਤਾ ਲੱਗੇ ਸੁਣੇ। ਬਹੁਤ ਉੱਚੀ ਬੋਲਣਾ ਪਊਗਾ ਮੈਨੂੰ। ਹਾਂਜੀ ਮੋਮੀ ਜੀ, ਥੋੜ੍ਹਾ ਜਿਹਾ ਦੇਖਣਾ ਇੱਧਰ, ਆਵਾਜ਼ ਕਿਉਂ ਨਹੀਂ ਠੀਕ ਆ ਰਹੀ, ਸੁਣ ਨਹੀਂ ਰਿਹਾ ਕੁਛ ਵੀ। ਹੈਲੋ। ਹਾਂਜੀ ਵੀਰ ਜੀ, ਤੁਸੀਂ ਕਰੋ ਗੱਲ ਜੀ। ਹਾਂਜੀ, ਮੈਂ ਜ਼ਿੰਦਗੀ ਦੇ ਵਿੱਚ ਹਾਦਸੇ ਦੀ ਗੱਲ ਕਰਨ ਲੱਗਾ ਹੈਗਾ। ਹਾਂਜੀ, ਅਤੇ ਉਹ ਵੀ ਇੱਕ ਸੁਨਹਿਰੀ ਯਾਦਾਂ ਹੀ ਹੁੰਦੀਆਂ, ਅਤੇ ਇੰਡੀਆ ਗਿਆ ਸੀ ਅੱਜ ਤੋਂ 10-12 ਸਾਲ ਪਹਿਲਾਂ, ਅਤੇ ਕਿਸੇ ਭੈਣ ਭਰਾ ਦਾ ਕੈਂਸਰ ਦਾ ਇਲਾਜ ਚੱਲ ਰਿਹਾ ਸੀਗਾ, ਅਸੀਂ ਉਹਨੂੰ ਫਿਰੋਜ਼ਪੁਰ ਹੋਸਪਿਟਲ ਦੇ ਵਿੱਚ ਲੈ ਕੇ ਗਏ ਸੀਗੇ। ਅਤੇ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਕਾਰੀਡੋਰ ਦੇ ਵਿੱਚ ਇੱਕ ਲੜਕੀ ਅਤੇ 2 ਛੋਟੀਆਂ ਬੱਚੀਆਂ ਅਤੇ ਸ਼ਾਇਦ ਉਹਦਾ ਹਸਬੈਂਡ ਸੀਗਾ ਨਾਲ, ਉਹ ਪਏ ਸੀਗੇ ਅਤੇ ਉਹ ਵਿਲਕ ਰਹੀ ਸੀਗੀ ਬਹੁਤ ਜ਼ੋਰ ਜ਼ੋਰ ਦੀ,
ਉਹਦੀ ਬ੍ਰੈਸਟ ਕੈਂਸਰ ਸੀਗੀ ਜਿਹੜੀ ਬਹੁਤ ਸੈਕਿੰਡ ਸਟੇਜ 'ਤੇ ਪਹੁੰਚ ਚੁੱਕੀ ਸੀਗੀ ਅਤੇ ਉਹਨਾਂ ਨੂੰ ਬਾਹਰ ਇਸ ਕਰਕੇ ਕੱਢ ਦਿੱਤਾ ਗਿਆ ਕਿ ਉਹਨਾਂ ਕੋਲ ਇੰਨੇ ਪੈਸੇ ਨਹੀਂ ਸੀਗੇ ਅਤੇ ਨਾ ਹੀ ਬਿੱਲ ਦੇਣ ਲਈ ਕੋਈ ਪੈਸੇ ਸੀਗੇ ਅਤੇ ਮੈਂ ਸਾਡੇ ਰਿਸ਼ਤੇਦਾਰ ਸੀ ਉਹਨਾਂ ਨੂੰ ਭੁੱਲ ਗਿਆ ਅਤੇ ਮੈਂ ਉਹਨੂੰ ਕਿਹਾ ਵੀ ਤੈਨੂੰ ਕੀ ਚਾਹੀਦਾ ਤੂੰ ਦੱਸ ਦਿੰਦਾ ਉਹਨੇ ਕਿਹਾ ਵੀ ਸਾਡੇ ਕੋਲ 36,000 ਰੁਪਏ ਦਾ ਬਿੱਲ ਦੇ ਦਿੱਤਾ ਹੈਗਾ ਸਾਡੇ ਕੋਲ ਪੈਸੇ ਹੈ ਨਹੀਂ ਕਹਿੰਦੇ ਹੋਰ ਪੈਸੇ ਲਿਆਓ ਅਤੇ ਐਡਮਿਟ ਕਰਨਾ ਹੈ ਫਿਰ ਮੈਂ ਭੁੱਲ ਗਿਆ ਵੀ ਦੁਨੀਆਂ ਵਿੱਚ ਹੋਰ ਕੀ ਰਿਹਾ ਹੈਗਾ ਆ ਵੀ ਇੱਕ ਹੋਸਟਲ ਆ ਉਹ ਐਨ ਆਰ ਆਈ ਦੇ ਪੈਸਿਆਂ 'ਤੇ ਵੀ ਚੱਲ ਰਿਹਾ ਹੈਗਾ ਆ ਅਸੀਂ ਵੀ ਕਈ ਵਾਰੀ ਉੱਥੇ ਦਾਨ ਜਿੰਨੀ ਕਿ ਸੇਵਾ ਪਰਮਾਤਮਾ ਨੇ ਬਖਸ਼ੀ ਕੀਤੀ ਅਤੇ ਮੈਂ ਉਸ ਬੱਚੀ ਨੂੰ ਕਿਹਾ ਵੀ ਚੱਲ ਕੋਈ ਨਹੀਂ ਅਤੇ ਮੈਂ ਕੁਝ ਦੇਖਦਾ ਇੱਧਰ ਉੱਧਰ ਦੇਖਦਾ ਮੈਂ ਕੀ ਤੇਰਾ ਹਿਸਾਬ ਕਿਤਾਬ ਹੈਗਾ ਮੈਂ ਡਾਕਟਰ ਨੂੰ ਮਿਲਿਆ ਡਾਕਟਰ ਦੇ ਨਾਲ ਗੱਲ ਕੀਤੀ ਉਹ ਕਹਿੰਦਾ ਜੀ ਬਿਨਾਂ ਪੈਸੇ ਤੋਂ ਤਾਂ ਗੱਲ ਨਹੀਂ ਬਣਨੀ ਹੈਗੀ ਅਤੇ ਜਿਹੜੀ ਦਵਾਈ ਆ ਬੜੀ ਮਹਿੰਗੀ ਹੈਗੀ ਆ 20-22 ਹਜ਼ਾਰ ਦਾ ਇਹਦੇ ਟੀਕਾ ਲੱਗਦਾ ਹੈਗਾ ਉਹਦੀ ਇੱਕ ਕੀਮਤ 20,000 ਰੁਪਈਏ ਆ ਅਤੇ ਮੈਂ ਕਿਹਾ ਵੀ ਤੁਸੀਂ ਇਸ ਵੇਲੇ ਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ ਅਤੇ ਉਹ ਕਹਿੰਦੇ ਵੀ ਇਸ ਵੇਲੇ ਇਹਦੇ ਟੀਕਾ ਲੱਗਣਾ ਹੈ ਵੀ ਕੋਈ ਪੈਸੇ ਨਹੀਂ ਹੈਗੇ ਇਸ ਕਰਕੇ ਅਸੀਂ ਇਹਨਾਂ ਨੂੰ ਬਾਹਰ ਬਿਠਾ ਲਿਆ ਅਤੇ ਇਹਦੇ ਬ੍ਰੈਸਟ ਵਿੱਚ ਬੂੰਡ ਹੈਗਾ ਆ ਉਹ ਜ਼ਖਮ ਹੈਗਾ ਆ ਜਿਹੜਾ ਚੋਂਦਾ ਰਹਿੰਦਾ ਹਰ ਵੇਲੇ ਅਤੇ ਉਹਨੂੰ ਕਿਓਰ ਕਰਨ ਦੇ ਲਈ ਬਹੁਤ ਕੁਝ ਹਾਲੇ ਅੱਗੇ ਕਰਨ ਵਾਲਾ ਹੈਗਾ ਅਤੇ ਮੈਂ ਕਿਹਾ ਠੀਕ ਹੈ ਤੁਸੀਂ ਇਸ ਤਰ੍ਹਾਂ ਕਰੋ ਮੇਰਾ ਇਲਾਜ ਸ਼ੁਰੂ ਕਰੋ ਠੀਕ ਹੈ ਅਤੇ ਮੈਂ ਆਪਣਾ ਐਡਰੈਸ ਵਗੈਰਾ ਦੇ ਕੇ ਅਤੇ ਮੈਂ ਕੁਛ ਮੈਂ ਪੈਸੇ ਜਮ੍ਹਾਂ ਕਰਾ ਕੇ ਤੋ ਮੈਂ ਬੱਚੀ ਨੂੰ ਕਿਹਾ ਆ ਵੀ ਤੂੰ ਬੇਟਾ ਇਸ ਤਰ੍ਹਾਂ ਕਰ ਪੂਰੇ ਹਸਬੈਂਡ ਨੂੰ ਮੈਂ ਕਿਹਾ ਅਤੇ ਤੁਸੀਂ ਇਲਾਜ ਕਰਾਓ ਜੇ ਬਿੱਲ ਦਾ ਤੁਸੀਂ ਫਿਕਰ ਨਹੀਂ ਕਰਨਾ ਹੈਗਾ ਅਤੇ ਉਹ ਮੈਂ ਡਾਕਟਰ ਨੂੰ ਕਿਹਾ ਸਾਰਾ ਕੁਛ ਜਿੰਨਾ ਕੁ ਮੇਰੇ ਕੋਲ ਪੈਸਾ ਸੀਗਾ ਮੈਂ ਉਹਦੇ ਆਇਆ ਮੈਂ ਹਫ਼ਤੇ 2 ਹਫ਼ਤੇ ਦਵਾਈਆਂ ਦਾ ਦਿਆ ਉਸ ਤੋਂ ਬਾਅਦ ਉਹ ਜ਼ਿੰਦਗੀ ਥੋੜ੍ਹੀ ਜਿਹੀ ਸੌਖੀ ਹੋਈ ਉਹਨਾਂ ਦੀ ਅਤੇ ਮੈਂ ਇੰਗਲੈਂਡ ਤੋਂ ਵਾਪਸ ਆ ਗਿਆ ਅਤੇ ਉਹਨਾਂ ਨੇ ਕੋਸ਼ਿਸ਼ ਕਰਕੇ ਮੇਰਾ ਪਤਾ ਲੱਭ ਲਿਆ ਅਤੇ ਇਨਸਾਨ ਕੌਣ ਸੀਗਾ ਜਿਹੜਾ ਸਾਡੇ ਲਈ ਇੰਨਾ ਕੁਛ ਕਰ ਗਿਆ ਮੈਂ ਤਾਂ ਕੁਛ ਨਹੀਂ ਕੀਤਾ ਸੀਗਾ ਉਹ ਜਿਹੜੀ ਉਹ ਮਾਲਕ ਦੀ ਤਾਕਤ ਸੀ ਉਹ ਹੀ ਬੋਲਦੀ ਸੀ ਅਤੇ ਉਸ ਤੋਂ ਬਾਅਦ ਮੈਂ ਇੱਥੋਂ ਪੈਸੇ ਭੇਜਦਾ ਰਿਹਾ ਅਤੇ ਡਾਕਟਰ ਨੂੰ ਮੈਂ ਕਸਮ ਦੇ ਆਇਆ ਸੀਗਾ ਵੀ ਇਹਨਾਂ ਤੋਂ ਪੈਸਾ ਨਹੀਂ ਲੈਣਾ ਕੋਈ ਵੀ ਪਰ ਮੇਰਾ 10 ਲੱਖ ਲੱਗ ਜਾਵੇ ਭਾਵੇਂ 2 ਲੱਖ ਲੱਗ ਜਾਵੇ ਅਤੇ ਉਹ ਕਹਿੰਦਾ ਵੀ ਜੇ ਤੁਸੀਂ ਇੱਦਾਂ ਕਰ ਸਕਦੇ ਹਾਂ ਵੀ ਮੇਰੇ ਦਿਲ ਵਿੱਚ ਵੀ ਆ ਗਈ ਗੱਲ ਇਹ ਵੀ ਜੇ ਮੇਰਾ ਕੋਈ ਭੈਣ ਭਰਾ ਹੁੰਦਾ ਅਤੇ ਇੱਦਾਂ ਨਿਠਾਵਾਂ ਜਿਹਾ ਹੁੰਦਾ ਅਤੇ ਉਹ ਕੀ ਕਰਦਾ ਉਹ ਕਹਿੰਦਾ ਮੈਂ ਸਹੀ ਸਹੀ ਪੈਸੇ ਲਊਂਗਾ ਸਹੀ ਸਹੀ ਤੁਹਾਨੂੰ ਇਹਦਾ ਜੋ ਕੁਛ ਮੈਂ ਕੋਲੋਂ ਕਰ ਸਕਦਾ ਉਹ ਤਾਂ ਮੈਂ ਕਰੂੰਗਾ ਠੀਕ ਆ ਅਤੇ ਉਹ ਬੱਚੀ ਅੱਜ ਜਿੰਦੀ ਆ ਅਤੇ ਉਹਦੀ ਬ੍ਰੈਸਟ ਕੈਂਸਰ ਵੀ ਠੀਕ ਹੈ ਅਤੇ ਉਹ ਮੈਨੂੰ ਡੈਡ ਕਹਿੰਦੀ ਹੈ ਪਰ ਦੁਨੀਆਂ ਦੁਨੀਆਂ ਕਿਸੇ ਗੱਲ ਰਾਜੀ ਨਹੀਂ ਅੱਜ ਮੇਰੇ ਨਾਲ ਮੋਢਾ ਤੁਰ ਜੋੜ ਕੇ ਤੁਰਦੀ ਹੈ ਅਤੇ ਲੋਕ ਤਾਨੇ ਮਾਰਦੇ ਹੈ ਅਤੇ ਇਸ ਅਮੀਰ ਜ਼ਾਦੇ ਨੇ ਜਿਹੜਾ ਬਾਹਰ ਤੋਂ ਆਇਆ ਆ ਇਸ ਲੜਕੀ ਦਾ ਆਹ ਕਰ ਦਿੱਤਾ ਉਹ ਕਰ ਦਿੱਤਾ ਉਹ ਮੇਰੇ ਬਿਨਾ ਸਾਹ ਵੀ ਨਹੀਂ ਲੈਂਦੀ ਹੁਣ ਮੈਂ ਉਹਦੇ ਉੱਤੇ ਕੁਛ ਲਾਈਨਾਂ ਲਿਖੀਆਂ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਪੜ੍ਹ ਮੈਂ ਜੀ ਜੀ ਜ਼ਰੂਰ ਅੱਛਾ ਜਗ ਦੀ ਸੁਣਾ ਤਾਂ ਜੀ ਕਰਦਾ ਤੈਨੂੰ ਛੱਡ ਦੇਵਾਂ ਜਗ ਦੀ ਸੁਣਾ ਤਾਂ ਜੀ ਕਰਦਾ ਤੈਨੂੰ ਛੱਡ ਦੇਵਾਂ ਸੱਚ ਬੋਲਾਂ ਇੱਕ ਪਲ ਵੀ ਨਾ ਲਾਵਾਂ ਦਿਲ ਚੋਂ ਕੱਢ ਦੇਵਾਂ ਤਾਨੇ ਮੇਣੇ ਬਹੁਤ ਸੁਣੇ ਨੇ ਦੁਨੀਆਂ ਦਾ ਕੀ ਹੈ ਇਹ ਤਾਂ ਹੁੰਦਾ ਆਇਆ ਹੈ ਤੇਰਾ ਦਰਦ ਤੇਰਾ ਦੁੱਖ ਵੰਡਾਇਆ ਹੈ ਧੀ ਨਹੀਂ ਪੁੱਤ ਬਣਾ ਕੇ ਤੈਨੂੰ ਗਾਲਣਾ ਲਾਇਆ ਹੈ ਧੀ ਨਹੀਂ ਪੁੱਤ ਬਣਾ ਕੇ ਤੈਨੂੰ ਗਾਲਣਾ ਲਾਇਆ ਹੈ ਭਾਵੇਂ ਤੂੰ ਮੇਰਾ ਖੂਨ ਨਹੀਂ ਮੈਂ ਮਰ ਜਾਵਾਂ ਪਰ ਬੋਲ ਬਕਾਵਾਂ ਤੈਨੂੰ ਰੱਬ ਤੋਂ ਮੰਗ ਕੇ ਲਿਆ ਹੈ ਮਰ ਜਾਵਾਂ ਜੇ ਮੈਂ ਦੁਨੀਆਂ ਦੀ ਸੁਣ ਕੇ ਤੈਨੂੰ ਛੱਡ ਜਾਵਾਂ ਭਮਰਾ ਸਾਹਿਬ ਬਾਕੀ ਸਾਰੀ ਰੱਬ ਤੇ ਛੱਡੀ ਮੇਰੇ ਸਾਹਾਂ ਦੀ ਹੈ ਖਾਲੀ ਗੱਡੀ ਅੱਖਾਂ ਮੀਟਣ ਤੋਂ ਪਹਿਲਾਂ ਪਹਿਲਾਂ ਤੇਰੇ ਲਈ ਮੈਂ ਕੁਝ ਕਰ ਜਾਵਾਂ ਫਿਰ ਭਾਵੇਂ ਮੈਂ ਮਰ ਜਾਵਾਂ ਫਿਰ ਭਾਵੇਂ ਮੈਂ ਮਰ ਜਾਵਾਂ ਰੱਬ ਜੀ ਮੇਰੀ ਇੱਕੋ ਹੈ ਅਰਜੋਈ ਇੰਜ ਕਿਸੇ ਦੀ ਧੀ ਦੁਖੀ ਨਾ ਹੋਵੇ ਕੋਈ ਆਪਣਾ ਮੇਰਾ ਭਰਿਆ ਹੱਥ ਸਦਾ ਰੱਖਣਾ ਘਰ ਕਿਸੇ ਦਾ ਕਦੇ ਹੋਵੇ ਨਾ ਸਕਣਾ ਤੂੰ ਜਾਣੇ ਜਾਂ ਮੈਂ ਜਾਣਾ ਸੰਧੂ ਪਾਗਲ ਹੈ ਮਰ ਜਾਣਾ ਮੇਰੇ ਬੋਲਾਂ ਦੀ ਲਾਜ ਬਚਾਉਣਾ
तेरे भरोसे ये फर्ज नवाया जो मेरे तू करमी पाया, तेरे भरोसे ये फर्ज नवाया जो तू मेरे करमी पाया, धिया नू ना मारो वे लोका, धिया ना जगते भार वे लोका, धिया का सत्कार करो पुत्ता वांगू प्यार करो, ना साड़ो ना मारो वे लोका, इना नाल बदे फुले संसार वे लोका, बदे फुले संसार वे लोका। बहुत बहुत थोड़ा शुक्रिया टाइम देने दे लई, हाथ जोड़ के बेनती है सारे भैणा भरावां नूं जदों भी मंदरां गुरद्वारियां मस्जिदां लई तुसीं दान सेवा करदे हो, पर कुछ हिस्सा अपनी जिंदगी दा इन्हां लोकां नूं भी लाया करो जो जींदे जागदे मर रहे आ, उन्हां दी सेवा सब तों वड्डी सेवा उही दरगाह दे विच मंजूर हुंदी है। इन्हां शब्दां दे नाल तुहाडा बहुत बहुत धन्नवाद। थैंक यू वीर जी। उन्होंने एक तो कविता बड़ी अच्छी लिखी है और तो ये अपने इमोशनज इन्होंने भरे हुए सन, बड़ा अच्छा लगा। तो इस तरह ही तुहानू भी सारयां नू जे हो सके तो सेवा करनी चाहिए जरूर। तो हुण चलदे आपां अपना जो गलबात कर रहे सी, क्योंकि हुण मोमी हुणी भी कुछ मेरा ख्याल आ फोटोआं दिखा रहे हन सानू, तो इन्हों मेरे ख्याल आदत है मैंने तंग करन दी, इत्थे जो मैं बैठा हुआ गुड़ दिखा ली जाना, छलियाँ दिखा ली जानियाँ, मक्की दियाँ रोटियाँ दिखा ली जानियाँ, साग दिखा ली जाना, तो मैनू फिर भुख लग जाती उदों आ लो मंजा दिखालता बाण दा सूतली दा बनया होया। तो बड़ा अच्छा कि सारिया जो पुरानिया यादा हैं वो सारिया चेते आ जांदियां जो इदा दे कुछ सीनस देखी दे कुछ फोटो देखी दियाँ। ਸਾਡੇ ਨਾਲ ਇੱਕ ਹੋਰ ਕਾਲਰ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ? ਹੈਲੋ ਜੀ, ਮੈਂ ਮੁਹੰਮਦ ਫੇਰਾ ਆ ਗਿਆ। ਤੁਸੀਂ ਉਹ ਛੱਲੀਆਂ ਤੇ ਖਾਣ ਪੀਣ ਵਾਲੀਆਂ ਚੀਜ਼ਾਂ ਦਿਖਾਉਂਦੇ ਹੋ ਤੇ ਮੂੰਹ 'ਚ ਪਾਣੀ ਆ ਜਾਂਦਾ। ਮੁਹੰਮਦ ਜੀ ਬਿਲਕੁਲ ਠੀਕ ਆ, ਸਹੀ ਹੋਰ ਮੈਂ ਗੱਲ ਕਰਨੀ ਸੀ, ਮੈਂ ਕਿਹਾ ਚਲੋ ਵੀ ਕਰ ਦਈਏ। ਮੈਂ ਤੁਹਾਨੂੰ ਆਪਣੇ ਇਨਸਾਈਡ ਬਿਲਕੁਲ ਦੱਸ ਰਿਹਾ ਕਿ ਮੇਰਾ ਦੀਨ ਧਰਮ ਪਾਕਿਸਤਾਨ ਹੈਗਾ। ਜਿਹੜਾ ਕੋਈ ਕਿਸੇ ਮੀਡੀਆ ਤੋਂ ਪਾਕਿਸਤਾਨ ਦੇ ਖਿਲਾਫ ਕਰਦਾ ਤੇ ਇਜ਼ ਨਾਟ ਮਾਈ ਫਰੈਂਡ। ਇੱਕ ਹੋਰ ਮੈਂ ਗੱਲ ਕਰਨਾ ਚਾਹੁੰਦਾ ਕਿ ਕਰਾਚੀ 'ਚ ਉਹਨਾਂ ਮਹਾਜਰ ਇੱਕ ਮੂਵਮੈਂਟ ਹੈ, ਉਹ ਕਹਿੰਦੇ ਨੇ ਸਿਰਫ ਅਸੀਂ ਉਰਦੂ ਸਪੀਕਿੰਗ ਜਿਹੜੇ ਆ ਅਸੀਂ ਮਹਾਜਰ ਹੈਗੇ ਹਾਂ। ਹਾਲਾਂਕਿ ਜਦੋਂ ਬਟਵਾਰਾ ਹੋਇਆ ਸੀ, ਇੰਡੀਆ ਪਾਕਿਸਤਾਨ ਮਤਲਬ ਤਕਸੀਮ ਹੋਈ ਸੀ, ਅਤੇ ਪੰਜਾਬੀ ਲੋਕ ਵੀ ਕਈ ਮਹਾਜਰ ਬਣ ਕੇ ਅਕਸਰ ਉੱਥੋਂ ਮਸ਼ਰਕੀ ਪੰਜਾਬ ਤੋਂ ਮਗਰਬੀ ਪੰਜਾਬ ਆਏ ਸਨ, ਅਤੇ ਪੰਜਾਬੀਆਂ ਨੇ ਵੀ ਕਾਫੀ ਮਾਈਗ੍ਰੇਸ਼ਨ ਕੀਤੀ, ਕੁਰਬਾਨੀਆਂ ਦਿੱਤੀਆਂ ਪਾਕਿਸਤਾਨ ਪਿੱਛੇ। ਸਿਰਫ ਇਹ ਕਹਿਣਾ ਕਿ ਉਰਦੂ ਸਪੀਕਿੰਗ ਜਿਹੜੇ ਨੇ ਉਹੀ ਸਿਰਫ ਮਹਾਜਰ ਨੇ, ਮੈਂ ਇਸ ਚੀਜ਼ ਤੋਂ ਜ਼ਰਾ ਨਹੀਂ ਐਗਰੀ ਕਰਦਾ। ਨਾਲ ਇਹ ਹੈ ਵੀ ਕਿ ਕਸ਼ਮੀਰ ਦਾ ਮਸਲਾ ਜਿਹੜਾ ਇਟ ਇਜ਼ ਏ ਬ੍ਰਿਟਿਸ਼ ਲੈਗਸੀ, ਇਟ ਇਜ਼ ਨਾਟ ਗੋਇੰਗ ਟੂ ਗੋ ਅਵੇ, ਨੈਵਰ ਗੋਇੰਗ ਟੂ ਗੋ ਅਵੇ, ਇਹ ਹਮੇਸ਼ਾ ਮਸਲਾ ਚੱਲਦਾ ਰਹੇਗਾ ਅਤੇ ਕਦੀ ਵੀ ਹੱਲ ਨਹੀਂ ਹੋਣਾ। ਲੇਕਿਨ ਇਹ ਵੇ ਕਿ ਸਾਨੂੰ ਇੱਥੇ ਯੂਕੇ 'ਚ ਰਹਿੰਦੇ ਹੋਏ ਇਸ ਮਸਲੇ ਨੂੰ ਜ਼ਿਆਦਾ ਨਹੀਂ ਉਛਾਲਣਾ ਚਾਹੀਦਾ। ਮਸਲਾ ਉੱਥੇ ਜਿਸ ਤਰ੍ਹਾਂ ਤੁਸੀਂ ਆਪ ਹੀ ਕਿਹਾ, ਬਿਲਕੁਲ ਡਾਕਟਰ ਸਾਹਿਬ, ਇਹ ਮਸਲਾ ਹੈਗਾ ਇੰਡੀਆ ਔਰ ਪਾਕਿਸਤਾਨ ਗਵਰਨਮੈਂਟ ਦਾ, ਉਹਨਾਂ ਨੂੰ ਉੱਥੇ ਉਹ ਨਜਿੱਠਣਾ ਚਾਹੀਦਾ, ਨਾ ਕਿ ਆਪਾਂ ਇੱਥੇ ਯੂਕੇ ਦੇ ਵਿੱਚ ਇਸ ਬਾਰੇ ਗੱਲਬਾਤ ਕਰੀਏ, ਕਿਉਂਕਿ ਆਪਾਂ ਕੋਈ ਸੋਲਵ ਤਾਂ ਕਰ ਨਹੀਂ ਸਕਦੇ। ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ। ਔਰ ਹਾਂਜੀ, ਫਿਰ ਕਈ ਵੀਰਾਂ ਭੈਣਾਂ ਭਰਾਵਾਂ ਨੂੰ ਹੁਣ ਚੇਤਾ ਹੋਵੇਗਾ ਕਿ ਇਹਨਾਂ ਦਿਨਾਂ ਦੇ ਵਿੱਚ ਕੁਛ ਇੱਕ ਦੋ ਹਫ਼ਤਿਆਂ ਦੇ ਵਿੱਚ ਝੋਨੇ ਦੀ ਬਿਜਾਈ ਕਰਨੀ ਸ਼ੁਰੂ ਕਰ ਦੇਣੀ ਆ। ਮੇਰਾ ਖਿਆਲ ਚੇਤਾ ਆ ਗਿਆ ਹੋਣਾ ਤੁਹਾਨੂੰ ਵੀ ਕਿ ਤੁਸੀਂ ਝੋਨਾ ਕਿਸ ਤਰ੍ਹਾਂ ਬੀਜਦੇ ਹੁੰਦੇ ਸੀ। ਔਰ ਮੇਰਾ ਖਿਆਲ ਹੈ ਮੱਕੀ ਦੀ ਵਢਾਈ ਹੋ ਰਹੀ ਆ, ਛੱਲੀਆਂ ਜਿਹਨੂੰ ਕਹਿੰਦੇ ਆ। ਔਰ ਮੇਰੇ ਵੀਰ ਅੱਗੇ ਗੱਲ ਕਰ ਰਹੇ ਸਨ ਕਿ ਟਾਂਡੇ ਕੁਤਰ ਕੇ ਪਸ਼ੂਆਂ ਨੂੰ ਪੱਠੇ ਪਾਈਦੇ ਸੀ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ ਹੋ? ਜੈ ਗੁਰਦੇਵ ਜੀ। ਹੈਲੋ ਮੋਹਨੀ ਜੀ, ਕੀ ਹਾਲ ਆ ਜੀ? ਮੋਹਨੀ ਜੀ ਸੁਣਾਓ, ਕੀ ਹਾਲ? ਠੀਕ ਹੋ? ਠੀਕ ਠਾਕ ਹੋ। ਮੈਂ ਵੀ ਆਪਣੀ ਹਕੀਕਤ ਦਾ ਜੇ ਸੱਚੀ ਹਕੀਕਤ ਹੈ ਉਹ ਦੱਸਣ ਵਾਸਤੇ ਮੈਂ ਆਈ ਹਾਂ। ਜੀ ਜੀ ਹਾਂਜੀ, ਮੈਂ ਸਾਡਾ ਇਦਾਂ ਹੋਇਆ ਸੀ ਕਿ ਮੇਰੇ ਹਸਬੰਡ ਇੱਥੋਂ ਮੈਨੂੰ ਲੈਣ ਵਾਸਤੇ ਆਏ ਸੀਗੇ। ਅੱਛਾ ਜੀ। ਤਾਂ ਉਦੋਂ ਫਿਰ ਆ ਕੇ ਥੋੜਾ ਚਿਰ ਬਾਅਦ ਥੋੜੇ ਚਿਰ ਤਬੀਅਤ ਖਰਾਬ ਹੋਈ ਨਾ, ਤਾਂ ਪਾਸਪੋਰਟ ਟਿਕਟਾਂ ਨੇ ਤਾਂ ਫਿਰ ਡੇਟ ਚੇਂਜ ਕਰਾਈ। ਅੱਛਾ ਜੀ। ਚੇਂਜ ਕਰਾ ਕੇ ਅਸੀਂ ਆ ਰਹੇ ਸੀਗੇ। ਹਾਂਜੀ। ਤਾਂ ਉੱਥੇ ਕੀ ਹੋਇਆ ਕਿ ਉਹ ਮੁੰਡੇ ਜਿਹੜੇ ਗੁੰਡੇ ਹੁੰਦੇ ਨੇ ਤਾਂ ਸਾਡਾ ਬੈਗ ਲੈ ਕੇ ਭੱਜ ਗਏ। ਅੱਛਾ ਜੀ।
ਪਜ ਗਏ ਨੇ ਤੇ ਅਸੀਂ ਹੁਣ ਲੱਭੀਏ ਤਾਂ ਹੁਣ ਪਤਾ ਵੀ ਨਾ ਲੱਗੇਗਾ ਕਿਹੜਾ ਕੌਣ ਕਿੱਥੇ ਹੈਗਾ, ਕੌਣ ਲੈ ਗਿਆ, ਕੀ ਹੋਇਆ। ਹਾਂਜੀ ਤੋ ਉੱਥੇ ਸਟੇਸ਼ਨ ਤੇ ਗੱਡੀ ਸੀਗੀ, ਉੱਥੇ ਹੀ ਉਹ ਲੈ ਕੇ ਚਲੇ ਗਏ। ਠੀਕ ਹੈ। ਪਰ ਉੱਥੇ ਪੁਲਿਸ ਵਾਲੇ ਸਾਰੇ ਫਿਰਦੇ ਰਹਿੰਦੇ ਆ ਨਾ। ਹਾਂਜੀ ਉਹਨਾਂ ਨੇ ਦੇਖ ਲਿਆ ਕਿ ਲੈ ਕੇ ਭੱਜ ਗਿਆ ਹੈਗਾ, ਤੇ ਉਹਨੂੰ ਫੜਨ ਗਏ ਨਾ ਤਾਂ ਉਹ ਬੈਗ ਛੱਡ ਕੇ ਭੱਜ ਗਏ। ਅੱਛਾ ਜੀ। ਤੋ ਫਿਰ ਉਹ ਜਿਹੜੀ ਬੈਗ ਸੀ ਨਾ ਤਾਂ ਉਹ ਪੁਲਿਸ ਵਾਲਿਆਂ ਨੇ ਲੈ ਗਏ, ਤੋ ਫਿਰ ਉਹਨਾਂ ਨੇ ਦੇਖਿਆ ਪਾਸਪੋਰਟ ਹੈ, ਟਿਕਟਾਂ ਹੈ, ਸਾਰਾ ਕੁਛ ਅੰਦਰ ਸੀਗਾ। ਹਾਂਜੀ ਤੋ ਫਿਰ ਉਹ ਪਾਸਪੋਰਟ ਸੀ ਤੇ ਹੁਣ ਲੱਭੇ ਕਿੱਦਾਂ ਕਿ ਬਈ ਕਿੱਥੇ ਦੇ ਹੈਗੇ, ਕੌਣ ਹੈਗਾ, ਕੀ ਹੈ। ਤੋ ਪਾਸਪੋਰਟ ਤੋਂ ਮੇਰੇ ਪਾਸਪੋਰਟ ਦੇ ਤੋਂ ਇੰਡੀਅਨ ਪਾਸਪੋਰਟ ਸੀ ਤੇ ਉਹਦੇ ਤੇ ਐਡਰੈਸ ਲਿਖਿਆ ਸੀਗਾ। ਹਾਂਜੀ ਯਾਨੀ ਬੜੌਦੇ ਦਾ ਐਡਰੈਸ ਲਿਖਿਆ ਸੀ ਕਿ ਐਡਰੈਸ ਹੈਗਾ ਇੱਥੇ ਹੈ, ਇਹ ਕੁੜੀ ਇੱਧਰ ਲਈ ਹੈਗੀ। ਠੀਕ ਹੈ। ਤੋ ਫਿਰ ਉਹਨਾਂ ਨੇ ਮੈਨੂੰ ਜਿਹੜੇ ਉਹ ਜਿਹੜੇ ਪੁਲਿਸ ਵਾਲੇ ਨੂੰ ਮਿਲਿਆ ਸੀ ਨਾ ਉਹ ਮੁਸਲਿਮ ਸੀਗੇ। ਠੀਕ ਹੈ। ਉਹਨਾਂ ਨੇ ਫਿਰ ਮੈਨੂੰ ਸੂਰਤ ਤੋਂ ਫਿਰ ਮੇਰੇ ਐਡਰੈਸ 'ਤੇ ਚਿੱਠੀ ਲਿਖੀ। ਠੀਕ ਹੈ। ਲੈਟਰ ਲਿਖਿਆ ਕਿ ਬਈ ਤੁਹਾਡਾ ਪਾਸਪੋਰਟ, ਤੁਹਾਡੀ ਟਿਕਟਾਂ, ਸਾਰਾ ਕੁਛ ਸਾਮਾਨ ਹੈ ਤਾਂ ਮੇਰੇ ਕੋਲ ਇੱਥੇ ਆ ਕੇ ਪਿਆ ਹੈਗਾ, ਤੁਸੀਂ ਮੇਰੇ ਘਰ ਦੇ ਐਡਰੈਸ 'ਤੇ ਆ ਜਾਓ। ਅੱਛਾ ਜੀ। ਤੋ ਫਿਰ ਅਸੀਂ ਗਏ, ਜਾ ਕੇ ਦੇਖਿਆ ਤਾਂ ਮੈਂ ਕਿਹਾ ਕਿ ਦੇਖੋ ਕਿੰਨਾ ਪੱਲਾ ਇਨਸਾਨ ਹੈ, ਉਹਨੇ ਸਾਰਾ ਕੁਛ ਸਾਂਭ ਕੇ ਰੱਖਿਆ ਹੈਗਾ। ਠੀਕ ਹੈ। ਫਿਰ ਅਸੀਂ ਜਾ ਕੇ ਉਹਨਾਂ ਨੇ ਖਾਣਾ ਪੀਣਾ ਵੀ ਸਾਰਾ ਕੁਛ ਬਣਾਇਆ, ਤਾਂ ਫਿਰ ਟਿਕਟਾਂ ਲਿਤੀ। ਮੈਂ ਕਹਿੰਦੇ ਕਿ ਦੇਖੋ ਇਹੋ ਜਿਹੇ ਵੀ ਬੰਦੇ ਹੈਗੇ ਆ ਕਿ ਟਿਕਟਾਂ ਕੁਛ ਵੀ ਕਰ ਸਕਦੇ ਸੀਗੇ। ਹਾਂਜੀ। ਤਾਂ ਉਹ ਫਿਰ ਮੈਂ ਜਾਣ ਲੱਗੀ ਉਹਨਾਂ ਉਹਦਾ ਇੱਕ ਕੁੜੀ 15 ਸਾਲ ਦੀ ਸੀ ਤੇ ਮੁੰਡਾ 12-13 ਸਾਲ ਦੀ। ਮੈਂ ਉਹਨਾਂ ਨੂੰ ਪੈਸੇ ਦੇਣ, ਕਹਿੰਦੇ ਨਹੀਂ ਭੈਣ, ਨਹੀਂ ਬਹਿਣ ਬੋਲੇ ਪੈਸੇ ਨਹੀਂ ਚਾਹੀਏ ਮੁਝੇ, ਆਪਕੀ ਦੁਆਏ ਦੇ ਦਿਓ, ਇਹ ਬੱਚੇ ਕੀ ਜ਼ਿੰਦਗੀ ਅੱਛੀ ਬਣੇ। ਠੀਕ ਹੈ। ਤੋ ਮੈਨੇ ਕਿਹਾ ਬਈ ਭਾਈ ਜਾਨ ਮੇਰੇ ਕੋ ਲਗਤਾ ਹੈ ਆਪਕੇ ਘਰ ਸੇ ਮੇਰੀ ਵਿਦਾਈ ਹੋਣੇ ਵਾਲੀ ਥੀ। ਤੋ ਬੋਲੇ ਨਹੀਂ ਸਰ, ਬਹਿਣ ਮੈਂ ਹਮੇਸ਼ਾ ਤੁਹਾਰੇ ਲਈ ਦੁਆ ਕਰੂੰਗਾ ਕਿ ਆਪ ਆਪਣੇ ਘਰ ਮੇ ਜਾ ਕੇ ਸੁਖੀ ਰਹੋ ਔਰ ਮੁਝੇ ਦੁਆਓ ਮੈਂ ਯਾਦ ਰੱਖਣਾ। ਠੀਕ ਹੈ। ਤੋ ਇਹ ਦੇਖੋ ਇਹੋ ਜਿਹੇ ਵੀ ਬੰਦੇ ਹੈਗੇ ਕਿ ਨਹੀਂ ਤਾਂ ਕੁਛ ਵੀ ਹੋ ਸਕਦਾ ਸੀ। ਹਾਂਜੀ ਹਾਂਜੀ। ਪਾਸਪੋਰਟ, ਟਿਕਟਾਂ, ਸਾਰਾ ਕੁਛ ਸੀਗਾ, ਪੈਸੇ ਵੀ ਅੰਦਰ ਸੀਗੇ। ਜੀ ਜੀ। ਫਿਰ ਹਾਂਜੀ ਮੈਂ ਉਹ ਅੱਜ ਤੱਕ ਮੈਂ ਉਹ ਭਰਾ ਨੂੰ ਮੈਂ ਭੁੱਲੀ ਨਹੀਂ। ਮੈਂ ਕਿਹਾ ਇਹੋ ਜਿਹੇ ਵੀ ਬੰਦੇ ਉਹ ਤਾਂ ਰੱਬ ਬਣ ਕੇ ਆਇਆ ਸਾਡੇ ਲਈ। ਹਾਂਜੀ ਹਾਂਜੀ। ਤੋ ਬਸ ਇਹ ਮੈਂ ਤੈਨੂੰ ਦੱਸਣਾ ਸੀ ਕਿ ਕਦੋਂ ਵੀ ਮੈਂ ਚਾਹੁੰਦੀ ਸੀ ਕਿ ਤੁਹਾਨੂੰ ਦੱਸਾਂ। ਠੀਕ ਹੈ। ਹੁਣ ਅੱਜ ਮੇਰਾ ਹਿੰਮਤ ਹੋ ਗਿਆ ਤੁਹਾਡੇ ਨਾਲ ਗੱਲ ਕਰਨੀ। ਨਹੀਂ ਬਹੁਤ ਚੰਗਾ ਕੀਤਾ ਤੁਸੀਂ, ਇਹ ਵੀ ਇੱਕ ਗੋਲਡਨ ਮੈਮਰੀ ਆ ਤੁਹਾਡੀ। ਹਾਂ ਜੀ। ਮੈਂ ਤਾਂ ਹੈਰਾਨ ਹੋ ਗਈ ਕਿ ਮੈਂ ਮੇਰੇ ਹਸਬੈਂਡ ਤੋਂ ਘਬਰਾ ਗਈ ਸੀ ਕਿ ਪਤਾ ਨਹੀਂ ਹੁਣ ਕੀ ਹੋਣਾ, ਪਾਸਪੋਰਟ ਹੋਣਾ ਹੈ, ਬਣਾਉਣਾ ਪੈਣਾ, ਜਾਣਾ ਹੁੰਦਾ ਹੈ ਕਿ ਨਹੀਂ, ਕੀ ਹੁੰਦਾ ਹੈ ਕੀ ਨਹੀਂ। ਪਰ ਉਹ ਦੇਖੋ ਸੂਰਤ, ਉਹ ਬੜੋਦੇ ਤੋਂ ਸੂਰਤ ਬੜਾ ਕਾਫੀ ਦੂਰ ਸੀਗਾ। ਹਾਂਜੀ। ਉਹ ਉੱਥੇ ਕੰਮ ਕਰ, ਉੱਥੇ ਸਟੇਸ਼ਨ ਤੇ ਪੁਲਿਸ ਵਾਲੇ ਫਿਰਦੇ ਰਹਿੰਦੇ ਨਾ, ਤੋ ਬੈਗ ਉਹਦੇ ਹੱਥ ਲੱਗ ਗਿਆ। ਜੀ ਜੀ। ਤੋ ਪਾਸਪੋਰਟ ਤੇ ਮੇਰਾ ਨਾਮ ਲਿਖਿਆ ਸੀ, ਇਹਨਾਂ ਦਾ ਤਾਂ ਇਧਰਲਾ ਐਡਰੈਸ ਸੀਗਾ ਲੰਡਨ ਦਾ। ਚਿੱਠੀ ਲਿਖੀ ਕਿ ਬਈ ਤੁਸੀਂ ਇੱਥੇ ਆ ਜਾਓ, ਤੁਹਾਡਾ ਸਾਰਾ ਕੁਛ ਸਾਮਾਨ ਹੈ, ਮੇਰੇ ਘਰ ਪਿਆ ਹੈਗਾ, ਤੁਸੀਂ ਆ ਜਾਓ। ਤਾਂ ਉਹ ਮੈਨੂੰ ਕਦੇ ਨਹੀਂ ਭੁੱਲਣਾ। ਬਿਲਕੁਲ ਜੀ, ਹਮੇਸ਼ਾ ਉਹਨਾਂ ਉਹ ਭਰਾ ਵਾਸਤੇ ਮੇਰੀ ਦੁਆਏ ਨਿਕਲਦੀ ਕਿ ਉਹ ਕਹਿੰਦਾ ਕਿ ਬਹਿਣ ਆਪ ਮੇਰੇ ਘਰ ਸੇ ਦੁਵਿਧਾ ਹੋ ਰਹੇ ਹੋ ਬੋਲੇ। ਜੀ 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 ਜੀ। ਦੇਖੋ ਓਕੇ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਥੈਂਕ ਯੂ ਜੀ, ਥੈਂਕ ਯੂ ਬੋਨੀ ਜੀ। ਇਹਨਾਂ ਨੇ ਵੀ ਆਪਣੀ ਇੱਕ ਸੁਨਹਿਰੀ ਯਾਦ ਸੁਣਾਈ, ਔਰ ਇੱਦਾਂ ਦੇ ਵੀ ਭਲੇ ਇਨਸਾਨ ਵੀ ਹੈਗੇ ਜਦੋਂ ਕਿਸੇ ਦੀ ਕੋਈ ਚੀਜ਼ ਗੁਆਚ ਜਾਂਦੀ ਹੈ, ਜਿੱਦਾਂ ਕਿ ਉਹਨਾਂ ਨੇ ਚਿੱਠੀ ਲਿਖੀ ਕਿ ਆ ਕੇ ਸਾਡੇ ਕੋਲ ਲੈ ਜਾਓ ਆਪਣਾ ਸਮਾਨ, ਔਰ ਉਹਦੇ ਵਾਪਸ ਉਹਦੇ ਬਦਲੇ ਵਿੱਚ ਕੁਛ ਮੰਗਿਆ ਵੀ ਨਹੀਂ, ਇਹ ਮੰਗਿਆ ਵੀ ਸਾਡੇ ਲਈ ਅਰਦਾਸ ਕਰੋ, ਦੁਆਏ ਸਾਡੇ ਵਿੱਚ, ਸਾਨੂੰ ਆਪਣੀਆਂ ਦੁਆਵਾਂ ਦੇ ਵਿੱਚ ਯਾਦ ਰੱਖਣਾ। ਅਤੇ ਇਹੋ ਜਿਹੇ ਵੀ ਇਨਸਾਨ ਹੈਗੇ ਆ। ਤਾਂ ਚਲੋ ਹੋਰ ਤੁਸੀਂ ਸੁਣਾਓ, ਹੋਰ ਕੋਈ ਅਗਰ ਕੋਈ ਇੱਕ ਅੱਧੀ ਗੱਲ ਹੋਰ ਕਰਨਾ ਚਾਹੁੰਦਾ ਤਾਂ 03-00-77-02-46 'ਤੇ ਆ ਕੇ ਤੁਸੀਂ ਆਪਣੀਆਂ ਸੁਨਹਿਰੀ ਯਾਦਾਂ ਸਾਡੇ ਨਾਲ ਸਾਂਝੀਆਂ ਕਰ ਸਕਦੇ ਹੋ। ਔਰ ਇਹ ਚੇਤਾ ਨਹੀਂ ਭੁੱਲਣਾ ਕਿ 28 ਤਰੀਕ ਨੂੰ
ਰਵਿਦਾਸੀਆ ਕੌਮ ਦੇ ਅਮਰ ਸ਼ਹੀਦ 108 ਸੰਤ ਰਾਮਾਨੰਦ ਜੀ ਦਾ ਜੋ ਸ਼ਹੀਦੀ ਪੁਰਬ ਹੈ ਉਹ ਮਨਾਇਆ ਜਾਵੇਗਾ। ਔਰ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਔਰ ਕਿ ਆ ਕੇ ਜ਼ਰੂਰ ਇਹ ਜਿਹੜਾ ਉੱਥੇ ਸ਼ਹੀਦੀ ਦਿਨ ਮਨਾਇਆ ਜਾ ਉਹਦੇ ਵਿੱਚ ਹਿੱਸਾ ਪਾਓ ਆ ਕੇ ਕਾਂਸੀ ਟੀ ਵੀ ਦੇ ਸਟੂਡੀਓਜ਼ ਦੇ ਵਿੱਚ। ਔਰ ਪ੍ਰੋਗਰਾਮ ਇਸ ਪ੍ਰਕਾਰ ਹੈ, ਅੰਮ੍ਰਿਤ ਪਾਣੀ ਸਤਿਗੁਰ ਰਵਿਦਾਸ ਜੀ ਦਾ ਪਾਠ 7 ਵਜੇ ਤੋਂ ਸ਼ੁਰੂ ਹੋਵੇਗਾ। ਅੰਮ੍ਰਿਤ ਪਾਣੀ ਸਤਿਗੁਰ ਰਵਿਦਾਸ ਜੀ ਦਾ ਪਾਠ ਦਾ ਭੋਗ 11:15 ਵਜੇ, ਕੀਰਤਨ ਦਰਬਾਰ 11:30 ਵਜੇ ਸ਼ੁਰੂ ਹੋਵੇਗਾ, ਗੁਰੂ ਕਾ ਲੰਗਰ ਵਰਤੇਗਾ 2 ਵਜੇ। ਔਰ ਪਲੀਜ਼ ਤੁਸੀਂ ਸਾਰੇ ਇਸ ਸਟੂਡੀਓ ਦੇ ਵਿੱਚ ਹਾਜ਼ਰੀ ਭਰੋ ਔਰ ਇਸ ਜੋ ਕਾਂਸੀ ਟੀ ਵੀ ਨੂੰ ਅਪਲਾਈਜ ਕਰੋ। ਲੰਗਰ ਦੀ ਸੇਵਾ ਸਾਡੇ ਮਿਸਟਰ ਬਿੱਕਰਦਾਸ ਚੌਹਾਨ ਜੀ ਔਰ ਮਿਸਿਸ ਗੀਤਾ ਕੌਰ ਜੀ ਉਹਨਾਂ ਨੇ ਕਰਵਾਈ ਹੈ। ਔਰ ਐਡਰੈਸ ਹੈ ਕਾਂਸੀ ਟੀ ਵੀ ਦਾ, 1st floor, ਹਾਰ ਵਿਲੀਜ ਇੰਡਸਟਰੀਅਲ ਇਸਟੇਟ, ਹਾਰ ਵਿਲੀਜ ਹੋਤੋਨ, ਹਿੱਲ ਟੌਪ, ਵੈਸਟ ਪ੍ਰੋਮਿਟ B70OST। ਅਗਰ ਤੁਹਾਨੂੰ ਕੋਈ ਹੋਰ ਵੱਧ ਜਾਣਕਾਰੀ ਚਾਹੀਦੀ ਹੋਵੇ ਤਾਂ ਜ਼ਰੂਰ 03000770206 ਜੋ ਕਿ ਸਾਡੇ ਸਟੂਡੀਓ ਦਾ ਨੰਬਰ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਉਸ 'ਤੇ ਆ ਕੇ ਤੁਸੀਂ ਹੋਰ ਕੋਈ ਵੀ ਜਾਣਕਾਰੀ ਇਸ ਬਾਰੇ ਲੈ ਸਕਦੇ ਹੋ। ਤਾਂ ਮੇਰੇ ਵੱਲੋਂ ਵੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਸਾਰੇ ਆਓ ਔਰ ਇਸ ਜੋ ਸ਼ਹੀਦੀ ਪੁਰਬ ਹੈ ਇਸ ਵਿੱਚ ਹਿੱਸਾ ਪਾਓ। ਅਤੇ ਜਿਸ ਤਰ੍ਹਾਂ ਮੈਂ ਦੱਸ ਰਿਹਾ ਸੀਗਾ ਕਿ ਟਾਈਮ ਹੋ ਗਿਆ ਹੈ ਹੁਣ, ਮੇਰਾ ਖਿਆਲ ਹੈ ਕਿ ਇੰਡੀਆ ਦੇ ਵਿੱਚ ਝੋਨਾ ਬੀਜਣਾ ਸ਼ੁਰੂ ਕਰ ਦੇਣਾ ਲੋਕਾਂ ਨੇ ਥੋੜ੍ਹੇ ਚਿਰਾਂ ਤੱਕ, ਅਤੇ ਜੋ ਮੱਕੀ ਦੀ ਵਢਾਈ ਹੈ ਜੋ ਛੱਲੀਆਂ ਦੀ ਜਾਂ ਉਹ ਹੈ ਉਹ ਕਟਾਈ ਹੋ ਰਹੀ ਹੋਣੀ ਹੈ ਜਾਂ ਫਿਰ ਹੋਰ ਸ਼ੁਰੂ ਹੋ ਜਾਵੇਗੀ। ਅਤੇ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਹੋ ਔਰ ਕਿੱਥੋਂ ਬੋਲ ਰਹੇ? ਹੈਲੋ, ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਬਹੁਤ ਗੁੱਡ ਆਫਟਰਨੂਨ। ਬਾਕੀ ਪ੍ਰੋਗਰਾਮ ਬਹੁਤ ਸੋਹਣਾ ਚੱਲ ਰਿਹਾ, ਬਹੁਤ ਖੁਸ਼ੀ ਹੁੰਦੀ ਜੀ ਦੇਖ ਕੇ। ਠੀਕ ਹੈ, ਤੁਸੀਂ ਵੀਰ ਜੀ ਥੋੜਾ ਜਿਹਾ ਉੱਚੀ ਬੋਲੋ, ਤੁਹਾਡੀ ਆਵਾਜ਼ ਆ ਨਹੀਂ ਰਹੀ। ਨਹੀਂ ਆ ਰਹੀ, ਥੋੜਾ ਹੋਰ ਟਰਾਈ ਕਰ ਦਿੰਦਾ। ਹਾਂਜੀ, ਪ੍ਰੋਬਲਮ ਹੋ ਜਾਂਦੀ ਕਈ ਵਾਰੀ। ਹਾਂਜੀ, ਵੈਲਕਮ ਹੈ ਜੀ ਭਾਜੀ ਤੁਹਾਡਾ। ਬਸ ਠੀਕ ਠਾਕ ਹੈ ਜੀ, ਆਪਣਾ ਸੁਣਾਓ ਤੁਸੀਂ? ਵਧੀਆ ਜੀ, ਵਧੀਆ। ਮੇਰੇ ਵੱਲੋਂ ਬਹੁਤ ਬਹੁਤ ਗੁੱਡ ਆਫਟਰਨੂਨ। ਗੁੱਡ ਆਫਟਰਨੂਨ ਟੂ ਯੂ ਟੂ। ਜਿਸ ਤਰ੍ਹਾਂ ਵੀ ਆ ਤਾਂ ਬਾਕੀ ਆ ਜਿਹੜਾ ਲਾਸਟ ਕਾਲਰ ਉਹਨੇ ਦੱਸਿਆ, ਦੇਖੋ ਕਿੰਨੀ ਇਮਾਨਦਾਰੀ ਦੁਨੀਆਂ 'ਚ, ਕਹਿੰਦੇ ਆ ਵੀ ਕਿਸੇ ਚੀਜ਼ ਦੀ ਜੜ ਨਹੀਂ ਖਤਮ ਹੁੰਦੀ ਹੈ ਨਾ, ਬਿਲਕੁਲ ਚੰਗੇ ਮਾੜੇ, ਪਰ ਦੇਖੋ ਕਿੰਨਾ ਉਹ ਲਾਈਫ ਟਾਈਮ ਦੇ ਅਗਲਿਆਂ ਦੀ ਮੈਮੋਰੀ ਉਹਨਾਂ ਦੇ ਨਾਲ, ਅਤੇ ਦੇਖੋ ਇਹ ਇਮਾਨਦਾਰੀ ਦੀ ਇੱਕ ਨਿਸ਼ਾਨੀ ਹੁੰਦੀ ਹੈ ਜੀ। ਬਿਲਕੁਲ ਜੀ, ਉਹ ਚੰਗੇ ਨੂੰ ਚੰਗਾ, ਮਾੜੇ ਨੂੰ ਮਾੜੇ ਹਮੇਸ਼ਾ ਕਹਿਣਾ। ਬਾਕੀ ਹੋਰ ਆਪਾਂ ਪੰਜਾਬ ਚਲੇ ਚੱਲਦੇ, ਮੂਵੀ ਹੁਣੀ ਦਿਖਾਇਆ ਸਭ ਕੁਛ ਆਪਾਂ ਨੂੰ, ਗੁੜ ਪਿਆ, ਮੱਕੀ ਰੋਟੀ, ਸਾਗ, ਇਹੋ ਜਿਹੀ ਆਪਣੀਆਂ ਯਾਦਾਂ ਰਹਿ ਗਈਆਂ, ਸੁਨਹਿਰੀ ਯਾਦਾਂ। ਤੁਸੀਂ ਮੈਂਸ਼ਨ ਕੀਤਾ ਹੋਵੇ ਹੁਣ ਝੋਨਿਆਂ ਦੀ ਰੁੱਤ ਆ ਗਈ ਹੈ ਨਾ, ਪਰ ਉਹ ਦੇਖ ਕੇ ਥੋੜ੍ਹੀ ਉਦਾਸੀ ਵੀ ਹੁੰਦੀ। ਭੌਂਰਾ ਸਾਹਿਬ ਜੀ ਇਹੋ ਪੰਜਾਬ ਸੀਗਾ ਅੱਜ ਤੋਂ 40-50-60 ਸਾਲ ਪਹਿਲਾਂ, ਦੇਖੋ ਇੰਨਾ ਪਾਣੀ 'ਚ ਨਹੀਂ ਡੁੱਬਿਆ ਹੁੰਦਾ ਸੀਗਾ ਹੈ ਨਾ, ਅਤੇ ਇੱਥੇ ਹੋਰ ਫਸਲਾਂ ਵੀ ਬਹੁਤ ਹੁੰਦੀਆਂ ਸੀਗੀਆਂ ਉਹ ਸੀਜ਼ਨ ਦੇ, ਉਹਨਾਂ ਦੀ ਆਪਣੀ ਖੂਬੀ ਹੁੰਦੀ ਸੀ, ਅਤੇ ਹੁਣ ਅਸੀਂ ਥੋੜ੍ਹਾ ਲਾਲਚ ਵੱਧ ਗਿਆ ਆਪਣਾ, ਅਤੇ ਫਿਰ ਉਹ ਪਾਣੀ ਡੂੰਘੇ ਜਾਈ ਜਾ ਰਿਹਾ, ਉੱਪਰ ਪਾਣੀ ਵੇਸਟ ਕਿੰਨਾ ਜਾਂਦਾ, ਅਤੇ ਸਿਰਫ ਆਪਾਂ ਸਿਰਫ ਇੱਕ ਉਹ ਇਹੋ ਹੀ ਆ ਵੀ ਹੋਰ ਹੋਰ ਫਸਲ ਹੋ ਜਾਵੇ ਹੋਰ, ਪਰ ਦੇਖੋ ਕੰਪੇਅਰ ਕਰੀਏ ਤਾਂ ਉਹਨਾਂ ਜ਼ਮਾਨਿਆਂ 'ਚ ਵੀ ਦੇਖੋ ਲੋਕ ਖੁਸ਼ ਸੀਗੇ, ਖਾਂਦੇ ਸੀ ਰੋਟੀ ਸਾਰਿਆਂ ਨੂੰ, ਉਦੋਂ ਵੀ ਓਨੀ ਸੋਹਣੀ ਮਿਲੀ ਜਾਂਦੀ ਸੀ, ਅਤੇ ਜਿੱਦਾਂ ਕਹਿੰਦੇ ਵੀ ਜਿੰਨਾ ਹੁਣ ਤੁਸੀਂ ਆਪਾਂ ਖਾਸ਼ ਵਧਾਈ ਜਾਵਾਂਗੇ ਉਹਨਾਂ, ਉਹ ਫਿਰ ਥੋੜ੍ਹਾ ਜਿਹੜਾ ਇਨਵਾਇਰਮੈਂਟ ਜਾਂ ਕਹਿ ਲਓ ਆਪਣਾ ਜਿਹੜੀਆਂ ਪੁਰਾਣੀਆਂ ਯਾਦਾਂ ਅਸਲੀ ਪੰਜਾਬ ਆ ਉਹਦੀ ਪਿਕਚਰ ਵੀ ਬਦਲੀ ਜਾਂਦੀ ਆ, ਅਤੇ ਬਾਕੀ ਇਹੋ ਪੁਰਾਣੀਆਂ ਯਾਦਾਂ ਸਾਂਝੀਆਂ ਕਰਦੇ, ਤੁਹਾਨੂੰ ਚੇਤਾ ਹੀ ਹੈ ਉਹਨਾਂ ਜ਼ਮਾਨੇ 'ਚ ਪਹਿਲਾਂ ਵੀ ਕਈ ਵਾਰੀ ਗੱਲਾਂ ਕੀਤੀਆਂ, ਖੂਹ ਚੱਲਦੇ ਹੁੰਦੇ ਸੀ, ਹਲਟ ਚੱਲਦੇ ਹੁੰਦੇ ਸੀ, ਪਾਣੀ ਥੋੜ੍ਹਾ ਥੋੜ੍ਹਾ ਹੁੰਦਾ ਸੀ, ਨਿਕਾ ਜਾਣਾ, ਉਹਨੀਆਂ ਕੁ ਫਸਲਾਂ ਹੋਣੀਆਂ, ਪਰ ਉਹਨਾਂ 'ਚ ਕਿੰਨੀ ਔਰਗੈਨਿਕ ਬਿਊਟੀ ਹੁੰਦੀ ਸੀ ਉਹਨਾਂ ਚੀਜ਼ਾਂ ਸਭ ਕੁਛ, ਅਤੇ ਉਹਦੇ ਬੱਟੇ ਅੱਜ ਕੱਲ੍ਹ ਦੇ ਥੋੜ੍ਹਾ ਕੈਮੀਕਲ ਵੀ ਸ਼ੁਰੂ ਹੋ ਗਿਆ ਕਿ ਮੇਰਾ ਖਿਆਲ ਆਪਾਂ ਨੂੰ ਥੋੜ੍ਹੀ ਇਸ ਸੋਚ ਬਾਰੇ ਜਾਣਾ ਚਾਹੀਦਾ, ਬਾਕੀ ਆਪੋ ਆਪਣੀ ਇੱਛਾ ਹਰ ਇੱਕ ਦੀ ਹੁੰਦੀ, ਅਤੇ ਇਸ ਤੋਂ ਬਿਨਾਂ ਬਾਕੀ ਆ ਜਿਹੜਾ ਹੁਣ ਆਪਾਂ ਅੱਜ ਕੱਲ੍ਹ ਰੁੱਤ ਉੱਥੇ ਆ ਜਾਣੀ, ਹੁਣ ਗਰਮੀਆਂ ਦੀ ਆ ਜਾਣੀ ਹੈ, ਸਤੂਤ ਹੁੰਦੇ ਸੀ, ਸਤੂਤ ਨੂੰ ਉਹਨਾਂ ਨੂੰ ਗੋਲਾ ਲੱਗਦੀਆਂ ਹੁੰਦੀਆਂ, ਤੁਹਾਨੂੰ ਚੇਤਾ ਹੋਣਾ ਭੌਂਰਾ ਸਾਹਿਬ, ਜੀ ਜੀ ਬਿਲਕੁਲ, ਇੱਕ ਚਿੱਟੇ ਰੰਗ ਦੀਆਂ ਹੁੰਦੀਆਂ, ਇੱਕ ਲਾਲ ਰੰਗ ਦੀਆਂ ਸੀ, ਅੰਬਾਂ ਨੂੰ ਅੰਬ ਲੱਗਦੇ ਸੀ, ਅਤੇ ਹੁਣ
ਹੁਣ ਦੇਖੋ ਖੇਤ ਦੂਰ ਤਾਂ ਤੁਸੀਂ ਨਿਗਾਹ ਮਾਰਦੇ ਹੋ, ਕੋਈ ਦਰਖਤ ਦਿਖਦਾ ਉੱਥੇ? ਦਰਖਤ ਨਹੀਂ ਦਿਖਦਾ ਕੋਈ, ਠੀਕ ਸਹੀ ਗੱਲ ਤੁਹਾਡੀ ਵੀਰ ਜੀ। ਤਾਂ ਪੱਧਰੇ ਪੱਧਰ ਪੱਧਰੇ ਪੱਧਰ ਉਹਦੇ ਨਾਲ ਆਪਣੇ ਚਿੜੀਆਂ ਪਰਿੰਦੇ ਜਿਹੜੇ ਬਰਡ ਸੀ ਉਹ ਵੀ ਕਿੰਨੇ ਕਿਤੇ ਘੱਟ ਦਿਖਦੇ ਆ। ਪਿਛਲੀ ਵਾਰੀ ਜਦੋਂ ਮੈਂ ਇੰਡੀਆ ਗਿਆ ਆਪਣੇ ਪਿੰਡ ਉੱਥੇ ਵੀ ਦੇਖਿਆ ਜਾ ਕੇ, ਕਿਉਂਕਿ ਸਾਰੇ ਤੁਹਾਨੂੰ ਪਤਾ ਹੁਣ ਨਾ ਆਪਣੇ ਰਹੇ ਆ, ਸਟੀਰੀਆਂ ਰਹੀਆਂ ਨਾ ਬਾਲੇ ਰਹੇ ਆ, ਸਭ ਲੈਂਟਰ ਪਏ ਹੋਏ ਘਰਾਂ ਦੇ, ਤੇ ਆਪਣੇ ਹੋਮ ਸਪੈਰਜ ਉਹਨੂੰ ਕਹਿੰਦੇ ਸੀ ਘਰ 'ਚ ਆੜਨੇ ਪਾਉਂਦੀਆਂ ਹੁੰਦੀਆਂ ਸੀ ਆਪਣੇ, ਜਾਂ ਬਾਹਰ ਹਵੇਲੀ 'ਚ ਜਿਹਨੂੰ ਆਪਾਂ ਡੰਗਰਾਂ ਵਾਲੇ ਅੰਦਰ ਕਹਿੰਦੇ ਹੁੰਦੇ ਸੀ। ਹੁਣ ਨਾ ਹੀ ਉੱਥੇ ਡੰਗਰ ਰਹੇ ਨਾ ਮੱਝਾਂ ਗਾਈਆਂ ਰਹੀਆਂ, ਰੈੜੀ ਪੈਕ ਦੁੱਧ ਆਉਂਦਾ ਸਭ ਕੁਛ ਹੁੰਦਾ, ਕੋਈ ਖੇਚਲ ਕਰਦਾ ਹੀ ਨਹੀਂ। ਹੁਣ ਕਹਿੰਦਾ ਕੀ ਇਹ ਗੰਦ 'ਚੋਂ ਲੈਣਾ, ਹੁਣ ਕੀ ਗੋਹਾ ਚੱਕਣਾ ਅਤੇ ਕੀ ਪਾਥੀਆਂ ਪੱਥਣੀਆਂ ਹੈ ਜੀ। ਪਰ ਉਹਨਾਂ ਚੀਜ਼ਾਂ 'ਚ ਆਪਣਾ ਇੱਕ ਮਜ਼ਾ ਸੀ, ਇਨਸਾਨ ਦੀ ਜ਼ਿੰਦਗੀ ਹੁਣ ਬਦਲ ਗਈ ਹੈ, ਇਸ ਕਰਕੇ ਥੋੜ੍ਹਾ ਕਈ ਵਾਰੀ ਅਫਸੋਸ ਹੋ ਜਾਂਦਾ। ਆਪਣੀਆਂ ਇੱਕ ਇਹ ਵੀ ਇੱਕ ਸੁਨਹਿਰੀ ਹੁਣ ਯਾਦਾਂ ਬਣ ਕੇ ਰਹਿ ਗਈ ਭੰਗੜਾ ਸਾਹਿਬ। ਬਿਲਕੁਲ ਜੀ, ਪੁਰਾਣਾ ਪੰਜਾਬ ਸੀ ਉਹ, ਕੀ ਪਿੰਡਾਂ ਦੀ ਕੀ ਜ਼ਿੰਦਗੀ ਸੀ ਉਦੋਂ ਦਾ ਕੀ, ਉਹ ਹੁਣ ਆਉਣ ਵਾਲੀ ਜਨਰੇਸ਼ਨ ਜਿਹੜੀ ਆਪਣੀ ਉੱਥੋਂ ਦੀ, ਉਹ ਬੱਚਿਆਂ ਨੂੰ ਤਾਂ ਪਤਾ ਵੀ ਨਹੀਂ, ਉਹਨੇ ਦੇਖਿਆ ਨਹੀਂ ਇਹ ਚੀਜ਼ਾਂ, ਅਤੇ ਇਸ ਕਰਕੇ ਥੋੜ੍ਹਾ ਕੁ ਜੇ ਇਹਨੂੰ ਸਾਂਭ ਕੇ ਰੱਖਾਂ ਤਾਂ ਆਪਾਂ ਨੂੰ ਚਾਹੀਦਾ, ਆਪਾਂ ਸਾਰਿਆਂ ਨੂੰ ਥੋੜ੍ਹਾ ਬਹੁਤਾ ਕੋਈ ਨਾ ਕੋਈ ਨੌਲੇਜ ਦੇਈਏ ਜਾਂ ਦੱਸੀਏ। ਮੇਰਾ ਖਿਆਲ ਆਪਣਾ ਟਾਈਮ ਵੀ ਪਾਉਣਾ ਸਾਹਿਬ ਹੋ ਜਾਣਾ ਮੇਰੇ ਵੱਲੋਂ, ਬਾਕੀ ਹੁਣ ਮੇਲਿਆਂ ਦੀ ਰੁੱਤ ਆਈਊਗਾ, ਮੇਰਾ ਖਿਆਲ ਤੁਹਾਡੇ ਸ਼ਹਿਰਾਂ 'ਚ ਵੀ ਮੇਲੇ ਲੱਗਣੇ ਆ, ਪਾਰਕ ਦੇ ਵਿੱਚ ਵੋਲਿਆਂ ਤਾਂ ਲੱਗ ਰਿਹਾ ਮੇਰਾ ਖਿਆਲ ਪਿਛਲੀ ਵੀਕ ਅਜੇ ਇੱਕ ਵੀਕ ਪਹਿਲਾਂ, ਅਤੇ ਫਿਰ ਦੇਖੋ ਇਹ ਦੁਨੀਆ ਹੱਸਦੀ ਖੇਡਦੀ ਰਹੇ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਵੀ ਬਖਸ਼ੇ, ਤੁਹਾਨੂੰ ਵੀ ਕਾਮਯਾਬ ਵੀ ਬਖਸ਼ੇ, ਭੰਗੜਾ ਸਾਹਿਬ ਦਾ ਆਪਣੇ ਸਾਰਿਆਂ ਦੀਆਂ ਇੱਦਾਂ ਇੱਕ ਗੱਲਾਂ ਚੱਲਦੀਆਂ ਰਹਿਣ, ਇੱਕ ਦੂਜੇ ਨਾਲ ਬਰਸਾਤ ਚੱਲਦਾ ਰਹੇ, ਜ਼ਿੰਦਗੀ ਸੋਹਣੀ ਗੁਜ਼ਰਦੀ ਰਹੇ ਆਪਣੀ, ਆਪਾਂ ਪਰਮਾਤਮਾ ਦੇ ਓਕੇ। ਥੈਂਕ ਯੂ ਭੰਗੜਾ ਸਾਹਿਬ ਜੀ, ਬਹੁਤ ਓਕੇ ਜੀ, ਥੈਂਕ ਯੂ ਜੀ ਤੁਹਾਡਾ। ਇਹ ਸਨ ਸਾਡੇ ਵੀਰ ਰਵਿੰਦਰ ਬੈਂਸ ਜੀ, ਬੜੀਆਂ ਅੱਛੀਆਂ ਅੱਛੀਆਂ ਗੱਲਾਂ ਕਰਕੇ ਗਏ, ਔਰ ਕਾਫੀ ਇਹਨਾਂ ਨੇ ਆਪਣੀਆਂ ਸੁਨਹਿਰੀ ਯਾਦਾਂ ਸਾਡੇ ਨਾਲ ਸਾਂਝੀਆਂ ਕਰ ਲਈਆਂ, ਜਿਹੜੀਆਂ ਕਿ ਪਸ਼ੂ ਰੱਖੇ ਹੁੰਦੇ ਸੀ, ਪਾਥੀਆਂ ਬੜੀਆਂ ਪਾਥੀਆਂ ਹੁੰਦੀਆਂ ਸੀਗੀਆਂ। ਔਰ ਚਲੋ ਇੱਕ ਹੋਰ ਕਾਲਰ ਸਾਡੇ ਨਾਲ ਜੁੜ ਚੁੱਕੇ ਹਨ, ਵੈਲਕਮ ਹੈ ਜੀ ਤੁਹਾਡਾ, ਤੁਸੀਂ ਕੌਣ ਬੋਲ ਰਹੇ ਔਰ ਕਿੱਥੋਂ ਬੋਲ ਰਹੇ? ਭਮਰਾ ਸਾਹਿਬ, ਮੈਂ ਗੁਰਦੇਵ ਸਿੰਘ ਭੋਗਲ ਬੋਲ ਰਿਹਾ ਜੀ। ਜੀ ਜੀ, ਹਾਂਜੀ, ਮੈਂ ਇਸ ਕਰਕੇ ਆਇਆ ਭਮਰਾ ਸਾਹਿਬ ਜੀ ਜੀ, ਅਤੇ ਮੈਂ ਕਿਹਾ ਮੈਂ ਜਿਹੜੀ ਸੰਸਾਰ ਜਿਹੜੀ ਦੁਨੀਆ ਦੀ ਡੈਫੀਨੇਸ਼ਨ ਦੱਸਣੀ ਚਾਹੁੰਦਾ, ਉਹ ਇਸ ਕਰਕੇ ਦੱਸਣੀ ਚਾਹੁੰਦਾ ਵੀ ਸਾਰਿਆਂ ਸਰੋਤਿਆਂ ਨੇ, ਦਰਸ਼ਕਾਂ ਨੇ, ਰਣਧੀਰ ਸਿੰਘ ਉਹਨਾਂ ਦੀ ਗੱਲ ਵੀ ਸੁਣੀ ਆ, ਬੀਬੀ ਜੀ ਦੀ ਗੱਲ ਵੀ ਸੁਣੀ ਆ, ਦੋਨੋਂ ਓਪੋਜ਼ਿਟ ਪੱਖ ਸੀਗੇ। ਇਹ ਪਰਮਾਤਮਾ ਨੇ ਦੁਨੀਆਂ ਦਾ ਮਤਲਬ ਇਹ ਹੁੰਦਾ ਭਵਰਾ ਸਾਹਿਬ, ਵੀ ਦੁਨੀਆਂ ਦੇ ਵਿੱਚ ਪਰਮਾਤਮਾ ਦਾ ਇਹ ਨਿਯਮ ਬਣਾਇਆ ਆ, ਪਰਮਾਤਮਾ ਨੇ ਨਿਰੰਕਾਰ ਨੇ ਇੱਕ ਨਿਯਮ ਬਣਾਇਆ ਕਿ ਹਰ ਚੀਜ਼ ਦੇ ਦੋ ਪੱਖ ਹੁੰਦੇ ਨੇ। ਦੁਨੀਆਂ ਦਾ ਮਤਲਬ ਵੀ ਇਹੀ ਆ ਵੀ ਦੋ ਨੀ ਆ, ਦੋਨੋਂ ਪਾਸੇ, ਦੋਨੋਂ ਪੱਖ, ਤੇ ਇਸ ਕਰਕੇ ਉਹਦਾ ਮਤਲਬ ਇਹੀ ਆ ਵੀ ਮੈਂ ਬੈਠੇ ਬੈਠੇ ਨੇ ਸੋਚਿਆ ਵੀ ਦੋ ਗੱਲਾਂ ਸੁਣੀਆਂ ਬੀਬੀ ਜੀ ਦੀ ਅਤੇ ਰਣਧੀਰ ਸਿੰਘ ਉਹਨਾਂ ਦੀ, ਵੀ ਤਾਂ ਮੈਂ ਕਿਹਾ ਮੈਂ ਦੁਨੀਆਂ ਦੀ ਜਿਹੜੀ ਡੈਫੀਨੇਸ਼ਨ ਆ ਉਹ ਦੇਣੀ ਚਾਹੁੰਦਾ, ਉਹ ਇਹ ਆ ਵੀ ਦੁਨੀਆਂ ਦੇ ਵਿੱਚ ਕੋਈ ਐਸੀ ਚੀਜ਼ ਨਹੀਂ ਜਿਹਦੇ ਦੋ ਪੱਖ ਨਹੀਂ ਹਨ, ਇੱਕੋ ਇੱਕ ਐਸੀ ਚੀਜ਼ ਇੱਕ ਸ਼ਕਤੀ ਆ ਜਿਹਦਾ ਦੂਸਰਾ ਪੱਖ ਨਹੀਂ ਹੈ, ਉਹ ਹੈ ਪਰਮਾਤਮਾ ਜਿਹਨੂੰ ਆਪਾਂ ਆਨੰਦ ਕਹਿੰਦੇ ਹਾਂ। ਅਤੇ ਬਾਕੀ ਸਾਰੇ ਦੁਨੀਆਂ ਦੇ ਵਿੱਚ ਜਿੱਥੇ ਸੱਚੇ ਹੋਣਗੇ ਝੂਠੇ ਹੋਣਗੇ, ਪੁੰਨੀ ਹੋਣਗੇ ਪਾਪੀ ਹੋਣਗੇ, ਧਰਮੀ ਹੋਣਗੇ ਅਧਰਮੀ ਹੋਣਗੇ, ਪਰਉਪਕਾਰੀ ਹੋਣਗੇ ਅਤਿਆਚਾਰੀ ਵੀ ਹੋਣਗੇ, ਸਦਾਚਾਰੀ ਹੋਣਗੇ ਦੁਰਾਚਾਰੀ ਵੀ ਹੋਣਗੇ, ਸ਼ਰਧਾਲੂ ਹੋਣਗੇ ਈਰਖਾਲੂ ਵੀ ਹੋਣਗੇ, ਉਪਾਸ਼ਕ ਹੋਣਗੇ ਨਿਰਾਸ਼ਕ ਵੀ ਹੋਣਗੇ, ਰਕਸ਼ਕ ਹੋਣਗੇ ਭਕਸ਼ਕ ਵੀ ਹੋਣਗੇ, ਦੋਸਤ ਹੋਣਗੇ ਦੁਸ਼ਮਣ ਵੀ ਹੋਣਗੇ, ਸਬਰ ਕਰਨ ਵਾਲੇ ਹੋਣਗੇ ਜਬਰ ਕਰਨ ਵਾਲੇ ਵੀ ਹੋਣਗੇ, ਨਿਰੰਕਾਰੀ ਹੋਣਗੇ ਸੰਸਾਰੀ ਵੀ ਹੋਣਗੇ, ਜੋਗੀ ਹੋਣਗੇ ਭੋਗੀ ਵੀ ਹੋਣਗੇ, ਨਰਮ ਸੁਭਾਅ ਵਾਲੇ ਹੋਣਗੇ ਗਰਮ ਵੀ ਹੋਣਗੇ, ਸਤਵਾਦੀ ਵੀ ਹੋਣਗੇ ਅੱਤਵਾਦੀ ਵੀ ਹੋਣਗੇ, ਸਚਿਆਰ ਵੀ ਹੋਣਗੇ ਕੁੜਿਆਰ ਵੀ ਹੋਣਗੇ। ਭਵਰਾ ਸਾਹਿਬ, ਜਿੱਥੇ ਸਾਊ ਹੋਣਗੇ ਉੱਥੇ ਭੜਕਾਊ ਵੀ ਹੋਣਗੇ। ਬਿਲਕੁਲ ਜੀ, ਆ ਬੈਠੇ ਬੈਠੇ ਨੇ ਮੈਂ ਕਿਹਾ ਮੈਂ ਲਿਖਿਆ, ਮੈਂ ਕਿਹਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਇਹ ਦੁਨੀਆਂ ਦਾ ਮਤਲਬ ਡੈਫੀਨੇਸ਼ਨ ਆਫ ਦਾ ਵਰਲਡ, ਦੁਨੀਆਂ ਦਾ ਮਤਲਬ ਇਹ ਆ ਕਿ ਉਹਦੇ ਦੋ ਹਰ ਚੀਜ਼ ਦੇ ਦੋ ਪੱਖ, ਜਿਹੜੇ ਅੱਜ ਆਪਾਂ ਨੇ ਦੇਖ ਲਏ, ਇੱਕ ਬੀਬੀ ਜੀ ਦਾ ਤੇ ਇੱਕ ਰਣਧੀਰ ਸਿੰਘ ਨੇ ਜਿਹੜੇ ਦੱਸਿਆ। ਜੀ ਜੀ ਬਿਲਕੁਲ, ਤਾਂ ਮੈਨੂੰ ਯਾਦ ਆਇਆ, ਮੈਂ ਕਿਹਾ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ ਵੀ ਦੁਨੀਆਂ ਦੀ ਡੈਫੀਨੇਸ਼ਨ ਕੀ ਆ। ਬਿਲਕੁਲ, ਉਹ ਇਹੀ ਆ ਵੀ ਦੋ ਪੱਖ। ਜੀ ਜੀ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦਾ ਆਪਣੇ ਭਵਰਾ ਸਾਹਿਬ, ਥੈਂਕ ਯੂ ਜੀ ਤੁਹਾਡਾ। ਹਾਂਜੀ ਸਨ ਸਾਡੇ ਗੁਰਦੇਵ ਭੋਗਲ ਜੀ, ਬੜਾ ਅੱਛੀ ਗੱਲ ਕੀਤੀ ਇਹਨਾਂ ਨੇ ਕਿ ਹਰੇਕ ਗੱਲ ਦੇ ਦੋ ਪਹਿਲੂ ਹੁੰਦੇ ਹਨ, ਔਰ ਬੜਾ ਅੱਛਾ ਲੱਗਾ ਇਹਨਾਂ ਦੇ ਸੁਣ ਕੇ ਵੀ, ਔਰ ਇਹਨਾਂ ਨੇ ਕਈ ਚੀਜ਼ਾਂ ਗਿਣ ਦਿੱਤੀਆਂ ਇੱਥੇ,
ते क्योंकि बड़े ही अच्छे लिखारी भी हैं और पोएट्री भी बड़ी अच्छी पढ़ते हैं। तो पहला तो थोड़ा सारे का जिन्हें जिन्हें ने आज के प्रोग्राम पार्टिसिपेट किया उन्हों का तय दिलों शुक्रिया। और मैं एक बार फिर तुम्हें सारे रिमाइंड करवा जावा कि रविदासिया कौम के अमर शहीद 108 संत रामानंद जी का जो शहीदी दिहाड़ा है वह 28 मई को ऐतवार को कांसी टीवी के स्टूडियो के इत्थे मनाया जा रहा है। तो आप सारे गुजारिश है कि उत्थे पहुँच के इस हिस्सा पाओ। और जिस तरह मैं दस्या कि इत्थे प्रोग्राम 7 बजे तो लैके 2:30-3 बजे तक चलता रहेगा, आओ और इस शिरकत करो। और मैं एड्रैस भी दस चुका हाँ अगे, तो चलो मेरी और तुहाडी मुलाकात होगी अगले हफ्ते फिर 5 बजे तो लैके 6 बजे तक मंगलवार को। और ये प्रोग्राम दे विच जिस तरह मैं दस्या कि सारियां दा मैं शुक्रगुजार हाँ जिन्हें जिन्हें ने इस पार्टिसिपेट किया। बहुत बहुत अच्छिया गल्लां कई चीज़ां सुनन मिलियां सीखन भी मिलियां। तो इन्ना कुछ कहिंदा हाँ मैं तुहाडे को कहना मंगदा अगले हफ्ते फिर तुहाडी सेवा पेश आवांगा। थैंक यू।